वाहिगुरु जी का खालसा, वाहिगुरु जी की फतेह। साढ़े नाल स्टूडियो च पंथ की एक महान शख्सियत बीबी जसवीर कौर जी खालसा बैठे ने। जदों कदी आउण वाला कल अज नूं वेखेगा उस वेले इतिहास वाली गल होएगी, पर जदों आउण वाला कल अज नूं वेखेगा तो बीबी जसवीर कौर खालसा का नाँ जिहड़ा है वो सुनहरे अखरां विच सामने आएगा, जिन्होंने सिंगल हैंडडली कल्ले अपने बलबूते ते गुरमत संगीत का जिहड़ा परचम है वो फहराया पंजाब की धरती ते। जवद्दी कला का नाँ सारा संसार अज जानदा है। गुरमत संगीत सम्मेलन होया संत बाबा सुच्चा सिंह जी जवद्दी वाले उन्हां दी छत्र छाया दे हेठां गुरु ग्रंथ साहिब महाराज जी दे निर्धारित रागां विच बहुत सारे रागियां ने इकट्ठे हो के कीर्तन कीता। सारी सोच दे पिछे हथ दिमाग कमकार उस सारे सिस्टम नूं खड़ा करना अते हिंदुस्तान दे विच बैठे रागियां नूं प्रेरित करना कि असीं गुरु दी गल नूं गुरु दे कहे अनुसार करिए, ये सारा कमकार बीबी जी ने अपना जिम्मा समझिया, अपनी सेवा समझी, अपने गुरु नूं अपना जीवन समर्पित किया। अपना सुख नहीं देखिया, घर बार नहीं वेख्या, तो आने वाले कल नूं जदों तुसीं ये इंटरव्यू अज तो कई साल बाद भी शायद वेखोगे तो याद रखियो कि जिंदगी नूं जदों ना कौमां लई काम करना पैंदा है ते सियाने कहिंदे ने गल्लां करनियां ढेर सखलियां ने, जिन्हां देश दी सेवा विच पैर पाया उन्हां लख मुसीबतां चलियां ने। मैं बीबी जी दा जीवन जिहड़ा है उहदे बारे बहुती गल्लबात नहीं करनी तुहाडे नाल, क्योंकि बीबी जी दा जो जीवन है वह बीबी जी दा जीवन ही है, पर उन्हां दे कमकार बारे आपां थोड़ा जिहा ध्यान नाल गल करनी कि मुश्किलां आईयां कि गल की सी विचों ता जो बीबी जी नूं इह जिहड़ी जिम्मा चकना पिया। बीबी जी बड़ा ही मशक्कत वाला काम सी फिर किवें इह एडा वड्डा काम जदों सारे हिंदुस्तान विच गाणियां दी परमार सी, जदों फिल्मी गाणियां ते जां मनमर्जी दे रागां ते जां धारना नाल कीर्तन हो रहा सी, तुसीं उस वेले कातों इह सोचिया, तुहाडे मन च किदां आई गल इह? असल च सानूं राग विच कीर्तन सुनन दी आदत भाई बलबीर सिंह होरां ने पाई। अच्छा, श्रोमणी रागी ने ते नाल अभ्यास समागम बहुत हुंदे सन जवद्दी, तो उदों भाई बलबीर सिंह, भाई हरजिंदर सिंह जी ते उत्थे बहुत रागी वड्डे वड्डे रागी आउंदे सन, ते भाई बलबीर सिंह होरी उहनां दा दावा सीगा वी मैं जे कीर्तन करदा रहां ते सारे पिंड नूं राग च कीर्तन सुना दूंगा, नाल बोलणगे सन। वाहिगुरू। ते एक दिन बस वो कीर्तन ऐसा उन्होंने किया भी कई ऐसी तान उन्होंने को ले गए भी जिते वो जाके टिक गए। बस उन्होंने आके जो समाप्ति हुई तो बाबे के कमरे जाके कहा भी बाबा जी भी मेरे ते मेरे लिए अरदास करो, बस यहोजी तान ले जाए तो फिर बस चरणा की चाट। वह भाई हरजिंदर सिंह जी कोल बैठे से श्रीनगर वाले, तो मैं भाई हरजिंदर सिंह, भाई बलवीर सिंह जी तो बाबा जी तो एक दो सिंह सेवादार से कोल एक बेनती मैं ही की भाई साहब ने बलवीर सिंह जी ने, मैं इदा लगता भी सिख पंथ न राग भुल गया, पर जो तुम गाने तो चंगा लगता, तुम गाने तो चंगा लगता, पर क्यों गवाच गया सारा कुछ? तो चुप जे करके तो मैं उन्होंने मैं ही बेनती की, भाई साहब ने भी जोर ला के आख्या भी भाई साहब जी एक बार तुम ऐसी कृपा करो भी सारे गुरु ग्रंथ साहब के 31 राग सानू रिकॉर्ड करा दिओ। वाहिगुरू। हाँ जी, जदों तुम कहोगे असं उदों बाहर लियावे, नहीं तो नहीं लियावे, जो तुम कहोगे तो लियावे नहीं तो नहीं। फिर सलाह आदि जिम्मे कदों करना है, पखे गर्मियों पखे चलते हैं, आवाजा आनगियाँ, गुरुद्वारे करना है कि स्टूडियो साढ़े को पैसे की तो है ही नहीं सी, बहुत लिमिटेड सोर्सिज से जवंदी चलो बहुत लिमिटेड सोर्सिज भी कितों करा इन्ने खर्चे कितना करा ये वो कई गल्ला सामने आई। तो फिर
विचार तुर पे जो विचार तुर पे तो भाई हरजिंदर सिंह ने भी तो असी सारे ने एको गल की भी भाई बाबा जी उन्होंने कहा भाई साहब ने भी बाबा जी इंस्टूडियो दे असी गुरुद्वारे क्यों ना करिए कोई संगत ना हो थोड़े जे संगत हो भाई साहब रिकॉर्डिंग कर दें अपने कहते संगत जी करा बस इस संगत च ही करा चार क दिन बाद भाई बलबीर सिंह जी कहते भी अपना तीन चार रागी सिंह नाल ला लीए हो सकता भी उदो भाई साहब की सारे इकत्ती राग की प्रैक्टिस ना हो सकता हो पर उन्होंने यह सलाह दी भी तीन चार रागी उन्होंने आप ही दस दिता भाई दिलबाग सिंह गुलबाग सिंह नर सिंह बंदोहान हाँ जी तो आपने तो बस करद कहते तीन च प्रोफेसर करतार सिंह जी का ना आया उदो बस इन्ह तिना चौहान को समडे सामने एक सब तो वो प्रॉब्लम उस वे आई भी रागों के स्वरूप नहीं सन सारे रागों के तो फिर वो स्वरूप बनाने फिर मीटिंग्स ते मीटिंग्स दिल्ली आके सारे राग कट्ठे हुए राग निर्णायक कमेटी बनी फिर स्वरूप निर्धारित होए क्योंकि पता ही नहीं सी रागी सिंह सब कुछ छड़ बैठे से असी सुनते होंगे स छोटे तो होंगे भी रागी सिंह छोटा जा शब्द कदे कदे एक राग च पहला पढ़ना बाकी फिर सारा चल रीता थे बिल्कुल सानू भी नहीं पता भी कुछ होंगे असल च यह सही बात है भी जवद्दी ही बैठ के जो असं कीर्तन दर्शन रागी आते रहे तो ज्यों ज्यों सुनते रहे यह साढ़े सामने गल आई सो बीबी जी जी जवद्दी के जी राग निर्णायक कमेटी बैठी दिल्ली बैठी वो जी कमेटी सी जिदा अपन परंपरावान जड़िया भाई साहब भाई अवतार सिंह जी दिल्ली वाले जड़े बड़ी सेवा उन्होंने भी की जिन्होंने आप कहते हैं भी उन्होंने काफ़ी देर पहलों जवद्दी तो एक गुरबाणी प्राचीन जी रीत रत्नावली जी उन्होंने किताबा भी तो लिखी हाँ जी रिकॉर्डिंग भी कराई सी रिकॉर्डिंग चोरी हो गई सी जेड़ी दूसरी एक गल है कहें भी तुसी तो पंजाब रेंदे विचरदे नामधारी जड़े लुधियाने के कोल भैनी साहब पिंड है नामधारिया ने जिहड़ा कंट्रीब्यूशन हैगा जिहड़ियां रीतां सी पुरानियां वो रखियां क्योंकि उन्हां च भी शब्द कीर्तन की प्रथा हैगी ते उन्हां भी काफ़ी पुराना रखिया जिहड़ी एक कमेटी सीगी इहनां भाई अवतार सिंह जी जां नामधारी जां किहड़े होर जिहड़े अवतार सिंह जी जदों एक कमेटी बनी उस साल भाई अवतार सिंह जी इधर अमेरिका वल आए अच्छा जी उस तो बाद जो अगली बार कमेटी के मैंबर बन गए बीबी जी चलो वो तो यह तो हूँ 1990 के करीब की गल है 90 की गल है क्योंकि समागम होया 91 हाँ जी तो 1 अक्तूबर विच पर तुसी ए गल नू जिदा मतलब सोचा भी आप विचार करते रहने हिंदुस्तानी संगीत तो गुरमत संगीत की अपनी एक विलखणता है सो हिंदुस्तानी संगीत का इनफ्लूएंस जो जवद्दी तो प्रोग्राम होया देखो बहुत ही सोहना उपराला किया जी सुपना सी ताड़ी जी सोच सी जिन्हें वो जो ठेलिया काम जी जी गड्डी तुरी जी वो थोड़े सुपना साकार होया तो मैं वह तय दिलों शुक्रगुजार हाँ भी क्योंकि अज विदेश आप लंडन च बैठे हैं इस वेले विदेश विच भी ये सब कुछ जड़ा वो उस धक्के ने जो उस गड्डी रेहड़ी ने बहुत ओदे असर किया हाँ जी उसका कारण सी जी जिस वेले तुसी एक नवी चीज़ दिने हो नवी चीज़ भी ऐसे तरीके नाल दित्ती गई जे था थाल जो चीज़ चंगी तरह परोस के जाओगे अगला गा मैं ही सब तो पहला क्वेश्चन यह किया असी तो गुरुद्वारे का एक भी 40x20 फुट 40x40 का कमरा जिते महाराज का प्रकाश से जिते अस चाहते सो भी उत्थे हो जाए वह करद जरा पंडाल बने 3 लाख बैठने का पंडाल बना वाहेगुरु हाँ जी तो कम कल्या तो जिन्ना प्रोग्राम पेन डाउन करना या रागी सिंह गलबात करनी मेरा ही सी पर पेन डाउन करना ही इन्ना औखा सी क्योंकि एक एक राग नौ से 3-3 रागियों देना सी 103 शब्द से मैं चंगी तरह याद है 103 शब्द से 52 रागी हो गए वाहेगुरु हाँ जी गुरु गोबिंद सिंह महाराज जी दरबार च भी कहते गुरु महाराज गुरु गोबिंद सिंह महाराज 52 कवि सन फर्स्ट टाइम इन द हिस्ट्री के 31 रागों दा इको स्टेज ते पर बीबी जी मैं थोनू बहुत जड़ा सीरियस जा क्वेश्चन पूछना है वो ये हिंदुस्तान संगीत गाने वाले सिंह बंधु जी
गुलपाक सिंह दिलबाग सिंह जी, भाई बलबीर सिंह जी भी, मैं उन्होंने भी गल करा क्योंकि बहुत ही उन्होंने इन्फ्लुएंस है हिंदुस्तानी म्यूजिक का, तो गुरमत संगीत दी रॉ रीत जे उस वेले जिदा मैगनेट जिहड़ा सिखां दे विच भाई अवतार सिंह जी सी, वह किदा अखों परोखे किदा हो गया अपने कोलों? अखों परोखे ने जी, वह कमेटी दे मेंबर ने पूरे। हाँ जी, वह बाद विच मेरी भी उन्होंने विचार हुई बाद चाहे वह एक साल बाद आए जदों ते वह बकायदा उहदे मेंबर रहे ने, ते फिर बाद च जदों खास करके ना कुछ राग ऐसे सीगे जिहड़े अड़दे ने अजे भी। हाँ जी कुछ तो हो ना, तो उस वे जिससे रागना कमेटी ने वाहेगुरु मैनू पता है गुजरी टोडी देवगंधारी मारू मल्हार मैं विच सारे हर अखर तो मैं ले दी सारे, पर जिन्हें जिन्हें डिस्कशंस होंगे से एक एक राग तक कई बार तीन तीन दिन लगे ना। बीबी जी, आई डोंट डिसएग्री विद यू, मैं आई हैव सीन अ लॉट ऑफ पेपर वर्क, लॉट ऑफ थिंग्स वाज डन। एक दिलीप चंद्र वेदी जी आए सन विच, उन्होंने बुला के पता लगे भी पुराने बैठे ने। हाँ जी, और जिस हालत विच वह रहिंदे सन दर्द हुंदा सुन दस के भी कमरे च, इन्ना वड्डा ज्ञान दा मंदिर भंडार वो लैके बैठे सी और पुरातन उन्होंने को बहुत कुछ सी, पर उस वे इन्ने बजुर्ग हो चुके सन, पर जिस तरीके रेंदे सन बड़ा आता से तरस आता से सू शर्म भी आती सी भाई क्यों नहीं सिखा ने उन्होंने उस वे संभालिया दरबार साहब। भाई प्रिंसीपल सतवीर सिंह ने दसा भी दलीप चंद्र बेदी बहुत कमाल दिया सदी वार करते सन। पर बीबी जी देखो जी 1919 तो बाद जी जो फेर बदल आया वो च हिंदुस्तानी म्यूजिक च आज़ादी की लड़ाई करके आया हिंदुस्तानी म्यूजिक तो गुरमत संगीत दे विच जिहड़ा फर्क है ना बहुत ये विचार भी आप करते हैं बहुत जिदा घट गया क्योंकि असी बाहरले मुल्कां च बैठे इत्थे सानू असी गल नू होर तरीके नाल वेख्या गोरा हिंदुस्तान दे विचों गुरमत संगीत ते हिंदुस्तानी म्यूजिक जां साउथ इंडियन म्यूजिक चों की चक के लाया उन्हां चीज़ां नू उन्हें कित्थे रख्या किदां रख्या कद तों कीता इह सारियां गल्लां नू ख्याल च रख्या जांदा है। पर जिहड़ा एक फेर बदल सानू दिखदा है ना पातखंडे तों बाद एक पातखंडे साहब जिन्हां ने गोरे लई नोटेशन सिस्टम साडी सिस्टम सैटअप कीता जिहड़े उस शैली दे विच गाउण सुनने वाला जिहड़ा प्रोग्राम सी जिन्हों इंटरटेनमेंट कहें पर गुरमत संगीत जी इनरटेनमेंट है जो अंदर की अध्यात्म की खुराक है थोड़े ख्याल दे भी निर्णायक कमेटी दे हिंदुस्तानी म्यूजिक का जो गवैये जा रागी जड़े आए हिंदुस्तानी संगीत का किन्ना इन्फ्लुएंस रहा क्योंकि एकदम है सन जो दिन अवल तो सारे ही है अजे भी है। हाँ जी, हिंदुस्तानी म्यूजिक तो पर गुरु साहब ने एटलीस्ट कितने तो देखा ना फर्क की रखना है क्योंकि उस संगीत संगीत की फर्क रखा है एक केवल प्रभु प्राप्ति वास्ते बीबी जी हिंदुस्तान का म्यूजिक उठाया ही प्रभु प्राप्ति लिए क्योंकि हिंदुस्तान का म्यूजिक शुरू च वेदा तो लै लो वेद गान साम गान लै लो ध्रुपद लै लो ध्रुव भगत तो फिर भी जिथे राग प्रधान और शब्द प्रधान की गल सी ओ गल जिहड़ी साडी फर्क है शब्द प्रधान जिस आपां मर्दाने नूं कहा वी तूं रबाब भली वी जांदा तैनूं राग दी भली सोझी है जे तूं शब्द बिलकुल पा के गाए तां तेरा इहां उहां बीबी जी जिहड़ा संगीत है वह तो जिदा तुसीं हुण सारे आपां सारे स्रोते भी तुसीं जानदे हो संगीत तो तलवार दो तारी तलवार है ये तो पर जे ये किसी अध्यात्मक बंदे दे संत दे वाहेगुरु जपण वाले दे बंदे दे हाथ च होवे उधार करेगी संत सिपाही ताईओ तो बन गए ਇਹ ਗੱਲ ਪੱਕੀ ਹੈ ਵੀ ਕੀਰਤਨ ਜੇ ਕਾਲਜ ਮੈਂ ਕੀਰਤਨ ਪ੍ਰਧਾਨ ਆਖਿਆ ਹੈ ਨਾ ਹਾਂਜੀ ਗੁਰਮੁਖ ਜਪੀਏ ਫਿਰ ਲਾਏ ਧਿਆਨਾ ਬੀਬੀ ਜੀ ਮੁਸ਼ਕਲਾਂ ਕਿੰਨੀਆਂ ਕਾਈਆਂ ਬਹੁਤ ਮੁਸ਼ਕਲਾਂ ਆਈਆਂ ਪੈਸੇ ਦੀ ਮੁਸ਼ਕਲ ਪੋਲੀਟੀਕਲ ਮੁਸ਼ਕਲ ਪੋਲੀਟੀਕਲ ਤਾਂ ਪਰਵਾਹ ਨਹੀਂ ਕਰਦੇ ਨਾ ਅਸੀਂ ਪੋਲੀਟੀਕਲ ਸੰਤ ਕਿੱਥੇ ਪਰਵਾਹ ਕਰਦਾ ਕੁਛ ਸਿੱਖ ਨੇ
ਪੋਲਿਟਿਕਸ ਨੂੰ ਨਹੀਂ ਦੇਖਣਾ। ਹਾਂਜੀ ਆਈ ਉਦੋਂ ਪ੍ਰੋਬਲਮ ਇਹ ਸੀਗੀ ਵੀ ਇੰਨਾ ਵੱਡਾ ਇਕੱਠ ਪੰਜਾਬ 'ਚ ਉਹਨਾਂ ਦਿਨਾਂ 'ਚ ਉਦੋਂ ਲਹਿਰ ਚੱਲ ਰਹੀ ਸੀ, ਹਾਈਟ ਸੀ ਹਾਂਜੀ ਉਦੋਂ ਹਾਈਟ ਸੀਗੀ ਅਤੇ ਉਸ ਵੇਲੇ ਅਸੀਂ ਬਿਲਕੁਲ ਸਾਰੀਆਂ ਏਜੰਸੀਸ ਦੀਆਂ ਅੱਖਾਂ 'ਚ ਸੀਗੇ ਵੀ ਇਹ ਹੋ ਕੀ ਗਿਆ, 7 ਲੱਖ ਬੰਦਾ ਸੀ। ਅਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਜਦੋਂ ਤੰਗੀ ਆਈ? ਤੰਗੀ ਨਹੀਂ। ਅੱਛਾ ਕੋਈ ਸਪੋਰਟ ਵੀ ਮਿਲੀ? ਸਪੋਰਟ ਨਹੀਂ, ਪਰ ਸਪੋਰਟ ਇਹੀ ਸੀ ਕਿ ਸਿਕਿਉਰਿਟੀ ਸਾਨੂੰ ਸਾਰੀ ਮਿਲੀ ਹੈ, ਅਸੀਂ ਜੋ ਕੰਮ ਪਰ ਪਰਮੇਸ਼ਰ ਨੇ ਆਪ ਕਰਾਇਆ, ਗੁਰੂ ਸਾਹਿਬ ਨੇ ਆਪ ਕਰਾਇਆ, ਕਿਉਂਕਿ ਗੁਰੂ ਸਾਹਿਬ ਨੂੰ ਸ਼ਾਇਦ ਪਾਉਂਦਾ ਸੀਗਾ ਵੀ ਇਹ ਹੋਵੇ, ਹੁਣ ਬ੍ਰੇਕ ਥਰੂ ਹੋਣਾ ਚਾਹੀਦਾ ਵਟ ਐਵਰ ਕੰਮ ਵੇ, ਪਰ ਸਾਨੂੰ ਕੋਈ ਤਕਲੀਫ ਨਹੀਂ। ਪਰ ਇੱਕ ਗੱਲ ਸੀਗੀ ਨਾ, ਅਸੀਂ ਮੇਲਾ ਨਹੀਂ ਬਣਾ ਦਿੱਤਾ ਸੀ, ਕੋਈ ਰੇਹੜੀ ਨਹੀਂ, ਕੋਈ ਸਟਾਲ ਨਹੀਂ, ਕੋਈ ਬੁੱਕ ਸਟਾਲ ਨਹੀਂ, ਕੋਈ ਕੁਛ ਨਹੀਂ। ਬਿਲਕੁਲ ਬਹੁਤ ਦੂਰ ਤੱਕ ਸਫਾ ਬਾਹਰਲੀਆਂ ਲੁਧਿਆਣੇ ਦੇ ਬਾਹਰ ਤੱਕ ਸੇਵਾਦਾਰ ਖੜੇ ਸੀ ਵੀ ਚੁੱਪ ਚੁੱਪ ਜਾਓ, ਹੌਲੀ ਹੌਲੀ ਜਾਓ। ਮੇਲਾ ਸਿਰਫ ਕੀਰਤਨ ਸੁਣੋ, ਲੰਗਰ ਵਾਹਿਗੁਰੂ 24 ਘੰਟੇ ਲੰਗਰ ਔਰ ਛਕੋ ਲੰਗਰ ਤੇ ਆ ਜਾਓ। ਅੱਛਾ ਬੀਬੀ ਜੀ, ਜਿਹੜਾ ਉਸ ਤੋਂ ਬਾਅਦ ਰਿਕਾਰਡਿੰਗ ਵੀ ਹੋਈ ਉਹਨਾਂ ਦੀ, ਉਹਦੀ ਭਾਰਤ 'ਚ ਸਰੋਤ ਵੀ ਕਾਫੀ ਬਣੀ। ਹੁਣ ਵੀ ਜਿਹੜੇ ਇੱਥੇ ਬਾਹਰਲੇ ਕੈਨੇਡਾ, ਅਮੈਰੀਕਾ ਜਾਂ ਲੰਡਨ ਦੇ ਵਿੱਚ ਜਿਹੜੇ ਸਟੂਡੈਂਟਸ ਗੁਰਮਤਿ ਸੰਗੀਤ ਕਰਦੇ, ਉਹਨਾਂ ਦੇ ਕੋਲ ਗੁਰਮਤਿ ਸੰਗੀਤ ਜਿਹੜਾ ਅਦੁੱਤੀ ਸੰਮੇਲਨ ਹੋਇਆ ਪਹਿਲਾਂ, ਹਾਂਜੀ ਉਹਦੇ ਉਹਦੀਆਂ ਟੇਪਾਂ ਹਜੇ ਵੀ ਉਹਦੇ ਵਿੱਚੋਂ ਬਹੁਤ ਕੁਛ ਜਿਹੜਾ ਯੂਟੀਲਾਈਜ਼ ਕੀਤਾ ਜਾਂਦਾ। ਕਿਹੜੀ ਗੱਲ ਸੀ ਬੀਬੀ ਜੀ ਵੀ ਅਸੀਂ ਐਡੀ ਸਿਰਮੌਰ ਹਸਤੀ ਜਿਹੜੀ ਭਾਈ ਅਵਤਾਰ ਸਿੰਘ ਜੀ ਜਾਂ ਜਿਹੜੇ ਸਾਡੇ ਟਰੈਡੀਸ਼ਨਸ ਨੂੰ ਇੱਧਰ ਥੋੜ੍ਹਾ ਬਹੁਤਾ ਰੱਖਿਆ ਹੋਇਆ, ਜਿਨ੍ਹਾਂ ਨੇ ਚਾਹੇ ਸਾਜ ਹੀ ਸੀ ਆਪਣੇ, ਦਿਲਰੁਬਾ ਸੀ, ਸਰੰਗੀ ਸੀ, ਤਾਊਸ ਸੀ, ਜੋੜੀ ਸੀ, ਇਹਨਾਂ ਨੂੰ ਵਜਾਉਣ ਵਾਲੇ ਹਜੇ ਵੀ ਉਪਲਬਧ ਸੀਗੇ ਉਹ ਨੇੜੇ ਤੇੜੇ? ਨਾ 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 ਨਾ, ਸਾਨੂੰ ਤਾਂ ਅਸੀਂ ਜਿੰਨੀ ਔਖ ਉਦੋਂ ਇਹ ਸਾਨੂੰ ਹੋਈ ਹਨ ਬਈ ਸਿੱਖ ਰੂਪ ਵਿੱਚ ਇੱਕ ਵੀ ਰਬਾਬ ਵਜਾਉਣ ਵਾਲਾ ਨਹੀਂ ਸੀ ਸਾਨੂੰ ਲੱਗਦਾ। ਵਾਹਿਗੁਰੂ। ਜਸਵੰਤ ਸਿੰਘ ਦਿੱਲੀ 'ਚ ਹੈਗੇ ਨੇ, ਕੇਸ ਨਹੀਂ ਹਨ ਪਰ ਉਹ ਰਬਾਬ ਵਾਸਤੇ ਆਏ ਸਨ। ਦਿੱਲੀ ਦੂਰਦਰਸ਼ਨ 'ਚੋਂ ਅਸੀਂ 33 ਸਾਜ਼ਾਂ ਲਈ ਬੁਲਾਇਆ, ਜਲੰਧਰ ਦੂਰਦਰਸ਼ਨ ਇੱਕ ਸੀਗੇ ਚਤਰ ਸਿੰਘ ਜਿਹੜੇ ਦਿਲ ਰਬਾਬ ਜਾਂਦੇ ਸੀ। ਅੱਛਾ ਬੀਬੀ ਜੀ, ਚਲੋ ਸਾਜ਼ਾਂ ਦੀ ਆਪਾਂ ਗੱਲ ਹੀ ਬਾਅਦ 'ਚ ਕਰਦੇ ਹਾਂ। ਜਿਸ ਤਰ੍ਹਾਂ ਭਾਈ ਅਵਤਾਰ ਸਿੰਘ ਜੀ ਭਾਵਾਂ ਅਮੈਰੀਕਾ 'ਚ ਸੀ ਭਾਵਾਂ ਉਹ ਕੰਬੋਡੀਆ ਗਏ ਹੁੰਦੇ, ਕਿਹੜੀ ਗੱਲ ਹੋਈ ਕਿ ਪਹਿਲੀ ਨਿਰਣਾਇਕ ਕਮੇਟੀ ਨੇ ਜਦੋਂ 31 ਰਾਗ ਡਿਸਾਈਡ ਕੀਤੇ? ਉਹ ਤੁਸੀਂ ਤਾਂ ਕਰਤਾ ਧਰਤਾ ਸੀ, ਹੁਣ ਤੁਹਾਡੇ ਨਾਲ ਮੇਰਾ ਬਹੁਤ ਪਿਆਰ ਹੈ, ਤੁਹਾਨੂੰ ਮੈਂ ਕਿੰਨੇ ਸਾਲਾਂ ਤੋਂ ਜਾਣਦਾ, ਜਿਹੜਾ ਤੁਹਾਡਾ ਦਿਲ ਧੜਕਦਾ, ਜਿਹੜਾ ਤੁਹਾਡਾ ਸੁਪਨਾ ਹੈ, ਜਿਹੜਾ ਸਾਹ ਚੱਲਦਾ, ਉਹ ਵੀ ਹਜੇ ਗੁਰੂ ਦੀ ਮੱਤ ਵਿੱਚ ਹੀ ਚੱਲੇ, ਅਤੇ ਉਹ ਮੈਂ ਜਾਣਦਾ ਇਹ ਸਾਰੀ ਗੱਲ ਨੂੰ, ਪਰ ਇਹੋ ਜਿਹੀ ਕਿਹੜੀ ਗੱਲ ਹੋਈ ਜਿਹਨੇ ਕਿ ਉਹ ਜਿਹੜੀ ਸਾਡੀ ਰੋਹ ਰੀਤ, ਜਿਹਦਾ ਮਾਰੂ ਬਾਰੇ ਕੋਈ ਉਲਝਣ ਨਹੀਂ ਭਾਈ ਅਵਤਾਰ ਸਿੰਘ ਹੋਰਾਂ ਦੀਆਂ, ਜੇ ਆਪਾਂ ਗੱਲਾਂ ਬਾਤਾਂ ਸੁਣ ਲੈਂਦੇ, ਰਾਗ ਗੌੜੀ ਗੁਆਰੀ ਗੁਆਰੇ ਦੀ ਬਾਰੇ ਕੋਈ ਉਲਝਣ ਨਹੀਂ ਜੇ ਆਪਾਂ ਹੁੰਦੀਆਂ ਨੇ, ਕਿਉਂਕਿ ਉਦੋਂ ਮੈਨੂੰ ਲੱਗਦਾ ਵੀ ਸੰਤ ਬਹੁਤਾ ਉਹਨਾਂ ਦੇ ਬਾਰੇ ਇਹ ਸੀ ਵੀ ਰਾਗੀ ਸਿੰਘ ਸਾਨੂੰ ਦੱਸਦੇ ਵੀ ਭਾਈ ਸਾਹਿਬ ਹੈਗੇ ਨੇ ਜਾਂ ਉਹਨਾਂ ਬਾਰੇ। ਜਦੋਂ ਅਗਲੀ ਵਾਰੀ ਦੂਜੀ ਵਾਰੀ ਮੀਟਿੰਗ ਹੋਈ ਹੈ ਅਤੇ ਸਮਾਗਮ ਹੋ ਗਿਆ, ਭਾਈ ਸਾਹਿਬ ਹੈ ਨਹੀਂ ਸਨ ਉਸ ਤੋਂ ਕੋਈ ਬਾਅਦ, ਉਸ ਤੋਂ ਬਾਅਦ ਕੋਈ ਸਮਾਗਮ ਆ ਸਨ ਜਿਹੜਾ ਉਹਨਾਂ ਨੇ ਮਿਸ ਕੀਤਾ? ਅੱਛਾ ਜੀ, ਸਾਰੇ ਸਮਾਗਮ 'ਚ ਹਰ ਸਮਾਗਮ ਰਿਕਾਰਡਿੰਗ ਹੋਈਆਂ ਉਹਨਾਂ ਦੀਆਂ? ਨਹੀਂ, ਹਾਂ ਹਰ ਸਮਾਗਮ 'ਚ ਆਏ ਨੇ, ਅਦੁੱਤੀ ਸਮਾਗਮ ਜਿੰਨੇ ਵੀ ਹੋਏ ਨੇ ਸਾਰਿਆਂ 'ਚ ਆਏ ਨੇ। ਸਿਰਫ ਪਹਿਲੇ ਸਮਾਗਮ 'ਚ ਸਮ ਹੋ ਪਤਾ ਨਹੀਂ ਕਿੱਥੇ ਸਨ, ਪਰ ਉਹ ਇੰਡੀਆ 'ਚ ਨਹੀਂ ਸਨ। ਅੱਛਾ ਬੀਬੀ ਜੀ, ਹੁਣ ਤੁਸੀਂ ਓਨੇ ਐਕਟਿਵ ਨਹੀਂ ਹੈਗੇ, ਤੁਸੀਂ ਸਾਂਝੀ ਦੇ ਅਕਾਲ ਚਲਾਣੇ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਜਿਸ ਤਰ੍ਹਾਂ ਤੁਸੀਂ ਅੰਦਰ ਖਾਤੇ ਆਪਣੀ ਭਗਤੀ 'ਚ ਲੱਗ ਗਏ? ਹਾਂਜੀ, ਹੁਣ ਤੁਸੀਂ ਪਿੱਛੇ ਬੈਠ ਕੇ ਸੋਚਦੇ ਹਾਂ ਵੀ ਮੈਂ ਜਿਹੜਾ ਵਿਜੇ ਹੈ ਉਹ ਮੇਰੇ ਜਿਉਂਦੇ ਜੀ ਮੂਲ ਬਣ ਕੇ ਫਿਰ ਉਹਨੂੰ ਫਲ ਵੀ ਲੱਗੇ, ਮੇਰਾ ਵੀ ਸੁਪਨਾ ਇਹ ਹੀ ਹੈ, ਪਰ ਏਡੀ ਵੱਡੀ ਕਰਾਮਾਤ ਦਿਖਾਉਣ ਤੋਂ ਬਾਅਦ ਫਿਰ ਤੁਸੀਂ ਹੁਣ ਚੁੱਪ ਜਾ ਕਾਤੋਂ ਕਰ ਗਿਆ? ਨਹੀਂ, ਚੁੱਪ ਤਾਂ ਨਹੀਂ ਕੀਤੇ, ਕੁਛ ਇੱਕ ਐਸੀਆਂ ਤੁਸੀਂ ਇੱਕ ਸਮਝ ਲਓ ਇੱਕ ਉਮਰ ਉਹੋ ਜਿਹੀ ਹੋ ਜਾਂਦੀ ਇੱਕ ਪੁਆਇੰਟ 'ਤੇ ਜਾ ਕੇ, ਕੁਝ ਇੱਕ ਤਾਂ ਆਪਣਾ ਘਰ ਬੈਠ ਕੇ ਸਾਰੇ ਕੰਮ ਨਹੀਂ ਹੋ ਜਾਂਦੇ, ਬਿਲਕੁਲ ਜਿੰਨਾ ਕਰੋ ਹੋ ਸਕਦਾ ਉਨਾ ਕਰਦੇ ਹਾਂ, ਪਰ ਗੁਰੂ ਸਾਹਿਬ ਨੇ ਜੇ ਕੰਨ ਫੜ ਕੇ ਜਿਹੜਾ ਕੰਮ ਲੈਣਾ ਸੀ ਉਹ ਫਿਰ ਉਹ ਪੰਜਾਬੀ ਯੂਨੀਵਰਸਿਟੀ 'ਚ ਜਾ ਕੇ ਗੁਰਮਤਿ ਸਿੰਘ ਚੇਅਰ, ਗੁਰਮਤਿ ਸਿੰਘ ਜੀ ਚੇਅਰ ਬਣੀ, ਪਰ ਸ਼ਾਬਾਸ਼ ਹੈ ਉਸ ਬੰਦੇ ਨੂੰ ਬਾਪਾ ਰਾਏ, ਸੋ ਵਾਈਸ ਚਾਂਸਲਰ ਸਨ ਸੋਹਣ ਸਿੰਘ ਬਾਪਾ ਰਾਏ, ਉਹਨਾਂ ਨੇ ਮੇਰੇ ਮੂੰਹੋਂ ਕੋਈ ਗੱਲ ਨਿਕਲੀ ਧਰਤੀ ਨੇ ਡਿੱਗਣ ਦਿੱਤੀ ਉਹਨਾਂ ਨੇ, ਜੇ ਮੂੰਹੋਂ ਇਹ ਕਿਹਾ ਇੰਜ ਕਰਨਾ ਤਾਂ ਉਹਨੇ ਉਸੇ ਵੇਲੇ ਵਿਚਾਰਿਆ। ਗੁਰਮਤਿ ਸਿੰਘ ਜੀ ਦੀ ਕਦਰ ਹੈਗੀ ਇਹਦਾ ਮਤਲਬ? ਨਾ, ਬਕਾਇਦਾ ਉਸ ਬੰਦੇ ਦੇ ਅੰਦਰ ਪਤਾ ਨਹੀਂ ਕੀ ਅੰਦਰ ਜਾਗੀ ਗੱਲ,
ਮੈਂ ਵੀ ਉਹਦਾ ਕੀ ਸੀਗਾ ਉਹਦੇ ਮਨ 'ਚ ਆਇਆ ਕਿ ਪਰਮੇਸ਼ਰ ਨੇ ਖੇਡ ਖੇਡਣੀ ਸੀ ਵੀ ਯੂਨੀਵਰਸਿਟੀ ਲੈਵਲ 'ਤੇ ਗੁਰਮਤਿ ਸੰਗੀਤ ਨੂੰ ਹਿੰਦੁਸਤਾਨ ਦੀ ਯੂਨੀਵਰਸਿਟੀ 'ਚ ਕਿਸੇ 'ਚ ਪੜ੍ਹਾਇਆ ਜਾਵੇ ਮੀਨਸ ਸਮਥਿੰਗ ਨਾ ਮਤਲਬ ਗੁਰਮਤਿ ਸੰਗੀਤ ਚੇਅਰ ਬਣੀ ਫਿਰ ਮੈਂ ਉਦੋਂ ਬਾਹਰ ਆਈ ਸਾਂ ਅਤੇ ਅਗਲੇ ਸਾਲ ਹੀ ਅਤੇ ਅਗਸਤ 'ਚ ਬਾਬਾ ਰਾਏ ਸਾਹਿਬ ਕਹਿਣ ਲੱਗੇ ਵੈਸ ਚਾਂਸ ਸਾਹਿਬ ਨਹੀਂ ਆਪਾਂ ਡਿਪਾਰਟਮੈਂਟ ਬਣਾਈ ਇਹਨਾਂ ਬਿਲਕੁਲ ਐਕਸਪੈਂਡ ਕਰੀਏ ਹੁਣ ਤੁਸੀਂ ਇੰਡੀਆ 'ਚ ਐਜੂਕੇਸ਼ਨ ਵਾਲਾ ਹੈ ਇਹ ਬੱਚਿਆਂ ਨੂੰ ਸਾਡਿਆਂ ਨੂੰ ਐਜੂਕੇਸ਼ਨ ਆਵੇ ਤੁਸੀਂ ਬਾਹਰ ਵੀ ਘੁੰਮਦੇ ਇੱਥੇ ਵੀ ਆਏ ਹੋ ਲੰਡਨ ਟੇਮਜ਼ ਵੈਲੀ ਯੂਨੀਵਰਸਿਟੀ ਵੱਲੋਂ ਅਸੀਂ ਇੱਥੇ ਡਿਗਰੀ ਹੈ ਇੱਥੇ ਮਾਸਟਰਸ ਹੈ ਪੀ ਐਚ ਡੀ ਗੁਰਮਤਿ ਸੰਗੀਤ 'ਚ ਹਿੰਦੁਸਤਾਨੀ ਸੰਗੀਤ ਜਦੋਂ ਮੈਨੂੰ ਪਤਾ ਹੁੰਦਾ ਨਾ ਉਦੋਂ ਤੁਹਾਨੂੰ ਰਾਈਟ ਨਹੀਂ ਕਿਉਂਕਿ ਦੇਖੋ ਮੇਰੇ ਅੰਦਰ ਮੈਨੂੰ ਜੇ ਕਹੋ ਨਾ ਤੂੰ ਕੌਣ ਹੈ ਤਾਂ ਮੈਂ ਕਹਾਂ ਖੜਤਾਲਾਂ ਵਾਲੀ ਵਾਹਿਗੁਰੂ ਨਹੀਂ ਮੈਨੂੰ ਸਾਰੇ ਗਾਵਾਂ ਵੀ ਨਹੀਂ ਆਉਂਦਾ ਤਾਂ ਗੁਰੂ ਨੇ ਕੰਨ ਫੜ ਕੇ ਗੁਰਮਤਿ ਸੰਗੀਤ ਦੀ ਜੋ ਸੇਵਾ ਲੈ ਰਹੇ ਨੇ ਇਹ ਮੈਨੂੰ ਨਹੀਂ ਪਤਾ ਜੀ ਆਉਂਦਾ ਤਾਂ ਸਾਨੂੰ ਵੀ ਕਿਸੇ ਨੂੰ ਕੁਛ ਨਹੀਂ ਆਉਂਦਾ ਕਿ ਆਉਂਦਾ ਤਾਂ ਸਭ ਕੁਛ ਉਸ ਮਾਲਕ ਨੂੰ ਹੀ ਹੈ ਉਸ ਗੁਰੂ ਨੂੰ ਹੀ ਹੈ ਪਰ ਤੁਹਾਡੇ ਖਿਆਲ 'ਚ ਬੀਬੀ ਜੀ ਵੀ ਜਿਹੜੀ ਐਜੂਕੇਸ਼ਨ ਹੈਗੀ ਹਿੰਦੁਸਤਾਨ ਹੁਣ ਤੁਸੀਂ ਪੰਜਾਬ 'ਚ ਬੈਠੇ ਪੰਜਾਬੀ ਯੂਨੀਵਰਸਿਟੀ 'ਚ ਚੇਅਰ ਚਲਾ ਰਹੇ ਹੋ ਗੁਰਮਤਿ ਸੰਗੀਤ ਦੀ ਬਾਹਰ ਤੁਸੀਂ ਦੇਖ ਰਹੇ ਅਮੈਰੀਕਾ ਤੁਸੀਂ ਕੈਨੇਡਾ ਤੁਹਾਨੂੰ ਕੀ ਲੱਗਦਾ ਕਿ ਬਾਹਰਲੇ ਮੁਲਕਾਂ ਜਿੱਥੇ ਹਿੰਦੁਸਤਾਨ ਦੀ ਅਪਰੋਚ 'ਚ ਗੁਰਮਤਿ ਸੰਗੀਤ ਬਾਰੇ ਕੋਈ ਫਰਕ ਦਿਖ ਰਿਹਾ ਤੁਹਾਨੂੰ ਮੈਨੂੰ ਇੱਕ ਅਜੇ ਮੈਨੂੰ ਇੱਕ ਥੋੜ੍ਹਾ ਜਿਹਾ ਨਾ ਥੋੜ੍ਹਾ ਜਿਹਾ ਤਾਂ ਨਹੀਂ ਵੀ ਮੇਰੇ ਅੰਦਰ ਹਿਰਦੇ ਦੇ ਵਿੱਚ ਇੱਕ ਡਿਮਾਂਡ ਹੈ ਗੁਰਮਤਿ ਸੰਗੀਤ ਬਹੁਤ ਜ਼ਰੂਰੀ ਹੈ ਜਿਹੜਾ ਗੁਰੂ ਸਾਹਿਬ ਦਾ ਹੁਕਮ ਹੈ ਉਹ ਬਹੁਤ ਜ਼ਰੂਰੀ ਹੈ ਜਿੱਦਾਂ ਲਿਖਿਆ ਸੋਰਠ ਲਿਖਿਆ ਸੋਰਠ 'ਚ ਹੀ ਗਾਣਾ ਬਹੁਤ ਜ਼ਰੂਰੀ ਹੈ ਬਹੁਤ ਲਾਜ਼ਮੀ ਹੈ ਪਰ ਉਸ ਤੋਂ ਉੱਤੇ ਮੇਰੇ ਲਈ ਇੱਕ ਗੱਲ ਅਜੇ ਚਾਹੁੰਦੀ ਹਾਂ ਜੇ ਐਜੂਕੇਸ਼ਨ ਵਿੱਚ ਅਸੀਂ ਲੈ ਆਏ ਐਜੂਕੇਸ਼ਨ 'ਚ ਆ ਵੀ ਗਏ ਤਾਂ ਸਭ ਤੋਂ ਜ਼ਰੂਰੀ ਗੱਲ ਹੈ ਜੀਵਨ ਵਾਹਿਗੁਰੂ ਜੇ ਅੰਦਰ ਅੰਦਰ ਨਹੀਂ ਨਾ ਗੁਰੂ ਦੇ ਨਾਲ ਇੱਕ ਰਿਲੇਸ਼ਨ ਨਹੀਂ ਬਣ ਸਕਿਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਗੁਰੂ ਹੈ ਗ੍ਰੰਥ ਨਹੀਂ ਹੈ ਹਾਂਜੀ ਜਿਹੜੀ ਅਸੀਂ ਅੱਜ ਤੱਕ ਇਹ ਪ੍ਰਚਾਰ ਨਹੀਂ ਕਰ ਸਕੇ ਉਹ ਸਾਡਾ ਅਸੀਂ ਗ੍ਰੰਥ ਬਣਾ ਕੇ ਬੈਠੇ ਹਾਂ ਬੁੱਕ ਸ਼ੈਲਫ 'ਚ ਜਾ ਕੇ ਰੱਖ ਦਿੱਤਾ ਵਾਹਿਗੁਰੂ ਅਤੇ ਜੇ ਅਸੀਂ ਬੁੱਕ ਸ਼ੈਲਫ 'ਚ ਲਾ ਕੇ ਹਿਰਦੇ 'ਚ ਲੈ ਕੇ ਨਹੀਂ ਜਦ ਤੱਕ ਜਾਵਾਂਗੇ ਉਹ ਤੁਸੀਂ ਪਹਿਲਾਂ ਹੁਣ ਕਹਿ ਕੇ ਹਟੇ ਨਹੀਂ ਵੀ ਜਦ ਤੱਕ ਜੀਵਨ ਵਾਲੇ ਦੇ ਅਭਿਆਸੀ ਦੇ ਹੱਥ ਵਿੱਚ ਸਾਜ਼ ਜਾਂ ਗੁਰਮਤਿ ਸੰਗੀਤ ਨਹੀਂ ਆਉਂਦਾ ਅਸਰ ਨਹੀਂ ਹੋਣਾ ਨਹੀਂ ਅਸਰ ਹੋਣਾ ਤੁਸੀਂ ਹੁਣ ਉਹ ਕਿਉਂ ਅਸਰ ਕਈ ਬੰਦ ਕਈ ਲੋਕ ਜਿਹੜੇ ਨੇ ਜਿਹੜੇ ਆਮ ਸਧਾਰਨ ਰੀਤਾਂ 'ਚ ਕੀਰਤਨ ਕਰ ਰਹੇ ਨੇ ਉਹ ਕੀਰਤਨ ਸੁਣ ਕੇ ਕਿਉਂ ਖੁਸ਼ ਹੁੰਦੇ ਨੇ ਕਿਉਂਕਿ ਉਹ ਹੋ ਸਕਦਾ ਜੀਵਨ ਕਈ ਗੁਰਸਿੱਖ ਐਸੇ ਰਹੇ ਨੇ ਜੀਵਨ ਘੱਟੋ ਘੱਟ ਤਾਂ ਉਹਨਾਂ ਦਾ ਚੜ੍ਹਦੀ ਕਲਾ ਦਾ ਸੀ ਅਤੇ ਉਹ ਜੀਵਨ ਅਸਰ ਕਰ ਰਿਹਾ ਸੀ ਦੇਖੋ ਬੀਬੀ ਜੀ ਹੁਣ ਮੁਸਲਮਾਨ ਹੈ ਜਾਂ ਹਿੰਦੂ ਹੈ ਜਾਂ ਈਸਾਈ ਹੈ ਉਹ ਗੁਰਮਤਿ ਸੰਗੀਤ ਥੋੜ੍ਹੀ ਸੁਣ ਕੇ ਚੜ੍ਹਦੀ ਕਲਾ ਜਾਂਦਾ ਮੈਂ ਇਸ ਗੱਲ ਦੇ ਅਗੇਂਸਟ ਨਹੀਂ ਪਰ ਮੈਂ ਕਹਿੰਦਾ ਸਿੱਖਾਂ ਲਈ ਹੁਕਮ ਮੰਨਿਆ ਹੋਵੇ ਪਰਿਵਾਰ ਜੇ ਗੁਰੂ ਦਾ ਹੁਕਮ ਨਹੀਂ ਮੰਨਾਂਗੇ ਤਾਂ ਚੜ੍ਹਦੀ ਕਲਾ ਜਿਹੜੀ ਹੈ ਉਹ ਉੱਧਰ ਨੂੰ ਨਹੀਂ ਜਾਏਗੀ ਘੱਟੋ ਘੱਟ ਇੱਕ ਇੱਕ ਸਾਡਾ ਪੰਥਕ ਜਿਹੜੀ ਹੈ ਨਾ ਰਹਿਤ ਇਹ ਹੋਣੀ ਚਾਹੀਦੀ ਹੈ ਵੀ ਜੋ ਗੁਰੂ ਨੇ ਕੀਰਤਨ ਦਾ ਇੱਕ ਵਿਧਾਨ ਬਣਾਇਆ ਨਾ ਇਹ ਸਾਡੀ ਪੰਥਕ ਰਹਿਤ ਹੋਣੀ ਚਾਹੀਦੀ ਵੀ ਕੀਰਤਨ ਉਸੇ ਤਰ੍ਹਾਂ ਹੋਵੇ ਜੋ ਗੁਰੂ ਨੇ ਜਿਸ ਤਰ੍ਹਾਂ ਰਹਿਤ ਬਣਾਈ ਹੈ ਤੁਸੀਂ ਨਿਮਰੋਲੋਜੀ 'ਤੇ ਬਹੁਤ ਕੰਮ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅੰਕ ਜਿਹੜੇ ਸ਼ਬਦ ਦੀ ਤਰਤੀਬ ਹੈ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿੰਨਾ ਪਰਫੈਕਟਲੀ ਸਾਨੂੰ ਬਹੁਤ ਹੀ ਸਾਇੰਸ ਜਿਹੜੀ ਜਿਹਨੂੰ ਕਹਿੰਦੇ ਸਾਇੰਸ ਤਾਂ ਕੁਛ ਵੀ ਨਹੀਂ ਉਦੋਂ ਵੀ ਪਰਾਂ ਦੀ ਗੱਲ ਜਿਹੜੀ ਇਹ ਜਿਹੜੇ ਅੰਦਰ ਨੂੰ ਸਾਡੇ ਨੂੰ ਸਮਝਾਉਣ ਲਈ ਗੁਰੂ ਮਹਾਰਾਜ ਨੇ ਕੀਤੀ ਤੁਹਾਡੇ ਖਿਆਲ 'ਚ ਉਹਦਾ ਲੋਕ ਜਾਣ ਬੁੱਝ ਕੇ ਉਹਨੂੰ ਅੱਖੋਂ ਪਰੋਖੇ ਕਰ ਰਹੇ ਜਾਂ ਪਤਾ ਹੀ ਨਹੀਂ ਪਤਾ ਹੀ ਨਹੀਂ ਮੈਂ ਹੈਰਾਨ ਹੁੰਦੀ ਹਾਂ ਵੀ ਤੁਸੀਂ ਗੌੜੀ ਨੂੰ ਇੱਕ ਨੂੰ ਸਾਰੇ ਨੂੰ ਸਟੱਡੀ ਕਰ ਲਓ ਸਾਰੀ ਗੌੜੀ ਨੂੰ ਅਤੇ ਗੁਰੂ ਗ੍ਰੰਥ ਸਾਹਿਬ ਦੇ ਨਿਊਮਰੋਲੋਜੀ ਸਮਝ ਆ ਜਾਏਗੀ ਸਭ ਤੋਂ ਔਖਾ ਗੌੜੀ ਦਾ ਵਾਹਿਗੁਰੂ ਔਰ ਇੰਨਾ ਪਰਟੀਕੁਲਰ ਗੁਰੂ ਸਾਹਿਬ ਮੈਨੂੰ ਕਈ ਵਾਰੀ ਇਹ ਲੱਗਦਾ ਵੀ ਕਿਤੇ ਗਲਤੀ ਤਾਂ ਨਹੀਂ ਹੋ ਗਈ ਮਿਸਿੰਗ ਤਾਂ ਨਹੀਂ ਹੋ ਗਈ ਗ੍ਰੈਂਡ ਟੋਟਲ ਜਾਂਦਾ ਜਾਂਦਾ ਕਿੱਥੇ ਗਿਆ ਇਹ ਨਹੀਂ ਪਤਾ ਅਖੀਰ 'ਤੇ ਜਾ ਕੇ ਸਾਰਾ ਗ੍ਰੈਂਡ ਟੋਟਲ ਆ ਗਿਆ ਭਾਈ ਐਬਸੋਲਿਊਟ ਮੀਨਿੰਗ ਹੈ ਕਮਾਲ ਦੀ ਗੱਲ ਹੈ ਜੇ ਥੋੜ੍ਹੀ ਜਿਹੀ ਸਮਝ ਹੋਵੇ ਨਾ ਵੀ ਪਹਿਲੇ ਅੱਖਰ ਕੀ ਨੇ ਦੂਜਾ ਨੰਬਰ ਕੀ ਪਾਇਆ ਤੀਜਾ ਕਿਹਦਾ ਅਤੇ ਚੌਥਾ ਕਿਹਦਾ ਸਮਝ ਪੈ ਜਾਏਗਾ ਵੀ ਗੁਰੂ ਰਾਮਦਾਸ ਦੇ ਇੰਨੇ ਸ਼ਬਦ ਨੇ ਗੁਰੂ ਨਾਨਕ ਪਾਤਸ਼ਾਹ ਦੇ ਇੰਨੇ ਨੇ ਗੁਰੂ ਅੰਗਦ ਦੇ ਗੁਰੂ ਅਮਰਦਾਸ ਜੀ ਦੇ ਇੰਨੇ ਨੇ ਗੁਰੂ ਰਾਮਦਾਸ ਅਖੀਰ ਤਾਂ ਗ੍ਰੈਂਡ ਟੋਟਲ ਹੈ ਕਮਾਲ ਹੈ ਔਰ ਮਤਲਬ ਇਹਦੇ 'ਤੇ ਇਸ ਤੋਂ ਉੱਤੇ
ਜਿਹੜੀ ਲਿਟਰਲੀ ਪੱਖ ਤੋਂ ਦੇਖੀ ਨਾ ਖੂਬੀ ਜਿਹੜੀ ਹੈ ਆਪਾਂ ਕਹੀਏ ਸਰੀਰਕ ਦਰਸ਼ਨ, ਚੱਲ ਗੁਰੂ ਸਾਹਿਬ ਦਾ ਸਰੀਰਕ ਦਰਸ਼ਨ ਹੀ ਕਰ ਲਈਏ ਨਾ, ਉਹੀ ਨੇ ਸਿਰ ਤੱਕ ਕੀਤੇ ਇੱਕ ਓਂਕਾਰ ਤੋਂ ਲੈ ਕੇ 18-10-20 ਤੱਕ ਗੁਰੂ ਸਾਹਿਬ ਦੇ ਸਰੀਰਕ ਦਰਸ਼ਨ ਉਹ ਕੀ ਨੇ, ਉਹਦੀ ਬਿਊਟੀ ਤੁਸੀਂ ਬਿਆਨ ਨਹੀਂ ਕਰ ਸਕਦੇ। ਵਾਹਿਗੁਰੂ, ਇੰਨੇ ਕਮਾਲ। ਅਤੇ ਬੀਬੀ ਜੀ ਕਿੱਦਾਂ ਕਰੀਏ ਵਾਪਸ, ਸਾਰੇ ਸਰੋਤੇ ਜਿਹੜੇ ਤੁਹਾਡੀ ਇੰਟਰਵਿਊ ਨੂੰ ਸੁਣ ਰਹੇ ਉਹ ਕੌਮ ਦੇ ਇਸ ਦਰਦ ਨੂੰ ਸਮਝਦੇ ਹੈ ਕਿ ਜਿਹੜਾ ਕੀਰਤਨ ਹੈ ਜਿਹੜਾ ਨਿਰਧਾਰਤ ਰਾਗ ਵਿੱਚ ਹੋਣਾ ਚਾਹੀਦਾ ਹੈ, ਜਿਹੜੀਆਂ ਗੁਰੂ ਦੀਆਂ ਪਾਈਆਂ ਕਦਰਾਂ ਕੀਮਤਾਂ ਨੇ ਉਹਨੂੰ ਅਸੀਂ ਸਮਝਣਾ ਹੈ, ਉਹਨੂੰ ਅਸੀਂ ਜਾਣਨਾ ਹੈ। ਤੁਸੀਂ ਸਾਨੂੰ ਕੁਛ ਇਹੋ ਜਿਹੀ ਗੱਲ ਦੱਸੋ ਜਿਹਦੇ ਨਾਲ, ਜਿਸ ਤਰੀਕੇ ਨਾਲ ਤੁਸੀਂ ਕਾਮਯਾਬ ਹੋਏ 1990 ਦੇ ਵਿੱਚ, 1991 'ਚ, ਉੱਦਾਂ ਹੀ ਹੁਣ ਅਸੀਂ ਇੰਨੇ ਸਾਲ ਬਾਅਦ ਫਿਰ ਕੋਸ਼ਿਸ਼ ਕਰੀਏ ਕਿ ਅਸੀਂ ਇਹਨੂੰ ਹੁਣ ਥੱਲੇ ਨੂੰ ਨਾ ਜਾਵੇ, ਉੱਪਰ ਨੂੰ ਜਾਵੇ। ਜੇ ਥੱਲੇ ਜਾਏਗਾ ਤਾਂ ਬਹੁਤ ਅਫਸੋਸ ਦੀ ਗੱਲ ਹੋਏਗੀ, ਬਹੁਤ ਇਸ ਤੋਂ ਬਾਅਦ ਹੋਰ ਮੌਕਾ ਨਹੀਂ ਮਿਲਣਾ। ਦਿਸ ਇਜ਼ ਦਾ ਟਾਈਮ ਦੈਟ ਸਾਨੂੰ ਹੁਣ ਸੰਭਲ ਜਾਣਾ ਚਾਹੀਦਾ। ਔਰ ਠੀਕ ਹੈ, ਉਦੋਂ ਤਾਂ ਜੇ ਮੈਨੂੰ ਤੁਸੀਂ ਅਖੀਰਲੇ ਇੱਕ ਹਫ਼ਤਾ ਪਹਿਲਾਂ ਜਦੋਂ ਸਮਾਗਮ ਹੋਣਾ ਸੀ 91 ਦਾ, ਤਾਂ ਮੈਨੂੰ ਰਾਤ ਸਾਰੀ ਨੀਂਦ ਨਹੀਂ ਆਉਂਦੀ ਸੀ। 10 ਦਿਨ ਪਹਿਲਾਂ ਸਾਰੀ ਰਾਤ ਨੀਂਦ ਆਈ, ਮੈਂ ਸਵੇਰੇ 4 ਵਜੇ ਬਾਬਾ ਜੀ ਨੂੰ ਫੋਨ ਕੀਤਾ, ਬਾਬਾ ਜੀ ਮੈਂ ਤਾਂ ਸਵੇਰੇ ਫਿਰ ਆ ਰਹੀ ਹਾਂ। ਅਤੇ ਉਹ ਜੈਨ ਸਟੂਡੀਓ ਵਾਲੇ, ਕਿਉਂ ਦਿੱਲੀਓਂ ਬੁਲਾਏ ਸਨ ਰਿਕਾਰਡਿੰਗ ਵਾਲੇ, ਲਾਈਵ ਆਡੀਓ ਐਂਡ ਵੀਡੀਓ ਵਾਸਤੇ, ਦਿੱਲੀਓਂ ਹੀ ਸਾਊਂਡ ਵਾਲੇ ਬੁਲਾਏ ਸੀ। ਅਤੇ 1000 ਰੁਪਏ ਦੇਣੇ ਸੀਗੇ, ਅਤੇ ਉਹ ਐਡਵਾਂਸ ਮੰਗਦੇ ਸੀ, ਸਾਡੇ ਕੋਲ ਪੈਸਾ ਹੀ ਕੋਈ ਨਹੀਂ ਸੀ। ਅਤੇ 10 ਦਿਨ ਮੈਂ ਨੀਂਦ ਨਾ ਆਵੇ, ਮੈਂ ਕੱਲ੍ਹ ਉਹਨਾਂ ਨੇ ਫਿਰ ਆ ਜਾਣਾ ਅਤੇ ਪੈਸੇ ਕਿੱਥੋਂ ਦਿਆਂਗੇ। ਅਤੇ ਬਾਬੇ ਕਹਿੰਦੇ ਕੰਮ ਤੇਰਾ ਕਿ ਗੁਰੂ ਨਾਨਕ ਦਾ। ਵਾਹਿਗੁਰੂ। ਮੈਂ ਕਿਹਾ ਜੀ ਗੁਰੂ ਨਾਨਕ ਕਹਿੰਦੇ ਕਿ ਚੁੱਪ ਕਰਕੇ ਸੌਂ ਜਾ, ਕਹਿੰਦੇ ਚੁੱਪ ਕਰਕੇ ਸੌਂ ਜਾ। ਪਰ ਉਹ ਜੋ ਜਿਹੜੀ ਉਹ ਖੁਸ਼ੀ ਹੈ ਨਾ ਜੀ, ਪਹਿਲੇ ਅਸੀਂ ਗੁਰਮੁਖ ਸੰਗੀਤ ਸੰਮੇਲਨ ਦੀ, ਕਿਉਂਕਿ ਉਹਦੇ 'ਚ ਇਸ ਤਰ੍ਹਾਂ ਲੱਗਦਾ ਸੀ ਪਤਾ ਨਹੀਂ ਕੀ ਹੋਣਾ, ਪਤਾ ਹੀ ਨਹੀਂ ਸੀ। ਜਦੋਂ ਅਗਲੇ ਦੂਜੇ ਸਮਾਗਮ 'ਚ ਸਾਨੂੰ ਪਤਾ ਸੀ ਹੁਣ ਇਹ ਕਰਨਾ, ਇਹ ਕਰਨਾ, ਇਹ ਕਰਨਾ। ਇੱਕ ਮੈਂ ਖਾਸ ਸਵਾਲ ਪੁੱਛਣਾ ਬੀਬੀ ਜੀ ਤੁਹਾਨੂੰ, ਜਿਹੜੀ ਪੰਜਾਬ ਦੀ ਧੀ ਹੈ, ਮਾਂ ਹੈ ਪੰਜਾਬ 'ਚ, ਭੈਣ ਹੈ ਪੰਜਾਬ 'ਚ, ਧੀ ਹੈ, ਬੱਚੀਆਂ ਸਾਡੀਆਂ, ਸਿੱਖਾਂ 'ਚ ਇਹ ਵੱਖਰੇਵਾਂ ਕਾਹਤੋਂ ਦਿਸਦਾ? ਤੁਸੀਂ 100 ਬੰਦੇ ਤੋਂ ਜ਼ਿਆਦਾ ਜ਼ੋਰ ਨਾਲ ਕੰਮ ਕਰਕੇ ਦਿਖਾਇਆ ਗੁਰਮਤਿ ਸੰਗੀਤ ਦੇ ਵਿੱਚ। ਗੁਰੂ ਰਾਮਦਾਸ ਮਹਾਰਾਜ ਦੀ ਬੱਚੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਧੀ ਨੇ ਕਿੰਨਾ ਸੋਹਣਾ ਕੰਮ ਕਰਕੇ, ਫਿਰ ਜਿਵੇਂ ਉਹ ਸਾਹ ਫੁੱਕਿਆ ਮਰਦੀ ਜਾਂਦੀ ਜਿੰਦ 'ਚ, ਸਾਡੀ ਪਰੰਪਰਾ ਦੀ 'ਚ, ਸੱਚ ਤਾਂ ਕਦੀ ਮਰਦਾ ਨਹੀਂ ਹੁੰਦਾ। ਹਾਂਜੀ, ਉਹ ਤਾਂ ਗੁਰੂ ਦੇ ਨਾਲ ਹੀ ਹੈ ਸੱਚ। ਅਸੀਂ ਸੱਚ ਨੂੰ ਅੱਖੋਂ ਪਰੋਖੇ ਕੀਤਾ ਸੀ। ਤੁਸੀਂ ਉਸ ਤਸਵੀਰ ਨੂੰ ਇੰਨੇ ਜ਼ੋਰ ਨਾਲ ਸਿੰਗਲ ਹੈਂਡਡਲੀ ਦੁਨੀਆ ਦੇ ਸਾਹਮਣੇ ਲਿਆਂਦਾ, ਇਹ ਵਿਖਰੇਵਾਂ ਕਿਉਂ ਹੈ? ਧੀਆਂ ਨੂੰ ਹਜੇ ਵੀ ਪੰਜਾਬ ਦੀਆਂ ਨੂੰ ਇਹ ਥੱਲੇ ਕਿਉਂ ਸਮਝਿਆ ਜਾਂਦਾ? ਕਿਉਂਕਿ ਬਹੁਤ ਸਾਰੀਆਂ ਥਾਵਾਂ 'ਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੱਚੀ ਨੂੰ, ਇੱਕ ਧੀ ਨੂੰ ਉਹ ਥਾਂ ਕਿਉਂ ਪ੍ਰਾਪਤ ਨਹੀਂ? ਇਹ ਵਿਖਰੇਵਾਂ ਕਿਉਂ ਹੈ ਕਿ ਇੱਕ ਜਿਹੜੇ ਮੁੰਡੇ ਨੂੰ ਕਹਿੰਦੇ ਨੇ ਨਾ, ਥਾਂ ਉਹਦੀ ਉੱਚੀ ਕਿਉਂ ਸਮਝੀ ਜਾਂਦੀ, ਹਜੇ ਵੀ ਕਿਉਂ ਇੱਦਾਂ? ਮੈਨੂੰ ਇੱਦਾਂ ਲੱਗਦਾ ਵੀ ਕਸੂਰ ਪਤਾ ਨਹੀਂ ਕਿੱਦਾਂ ਹੋਏਗਾ, ਪਰ ਮੈਨੂੰ ਨਹੀਂ ਮੁਸੀਬਤ ਕਦੇ ਵੀ ਆਈ ਹੈ, ਵਾਲੀ ਕਦੇ ਪ੍ਰੋਬਲਮ ਨਹੀਂ ਆਈ। ਹੋ ਸਕਦਾ ਵੀ ਸਾਡਾ, ਕਿਉਂਕਿ ਜੇ ਔਰਤ ਧਰਮੀ ਹੈ ਨਾ, ਇਹ ਸਭ ਕੁਛ ਕਰ ਸਕਦੀ। ਵਾਹਿਗੁਰੂ। ਸਾਡੀ ਮਾਂ, ਸਾਡੀ ਧੀ, ਸਾਡੀ ਭੈਣ, ਕਿਆ ਅੱਜ ਇਹ ਦੇਖਣ ਵਾਲੀ ਗੱਲ, ਕਿਆ ਉਸ ਲੈਵਲ ਦੀ ਧਰਮੀ ਹੈ ਜਿੱਥੇ ਜਾ ਕੇ ਉਹ ਸਿਰਫ ਭਗਤ ਨੂੰ ਜਨਮ ਦੇ ਸਕਦੀ ਹੈ? ਨਹੀਂ ਹੈ। ਕੋਈ ਵਿਰਲੀ ਮਾਂ ਹੈ ਕਿਆ? ਉਹ ਮਾਂ ਤੁਹਾਨੂੰ ਅੱਜ ਲੱਭਦੀ ਹੈ ਜਿਹੜੀ ਆਖੇ ਕਿ ਮੇਰਾ ਪੁੱਤਰ ਸੰਤ ਬਣੇ? ਨਹੀਂ ਮਿਲਦੀ। ਕੋਈ ਮਾਂ ਐਸੀ ਹੈ ਜਿਹੜੀ ਇਹ ਆਖੇ ਵੀ ਮੇਰਾ ਪੁੱਤਰ ਸਿਰਫ ਬਾਣੇ 'ਚ ਰਵੇ? ਨਹੀਂ ਹੈ। ਬਿਲਕੁਲ ਬੀਬੀ ਜੀ, ਮੈਂ ਅੰਡਰਸਟੈਂਡ ਕਰ ਰਿਹਾ ਇਸ ਗੱਲ ਨੂੰ। ਆਪਣੀ ਹੀ ਕਮਜ਼ੋਰੀ ਨੇ ਇਹਨੂੰ ਨਜ਼ਰ 'ਚ ਥੱਲੇ ਲੈਂਦਾ। ਜੇ ਅੱਜ ਬੀਬੀ, ਮੈਂ ਇੱਕ ਗੱਲ ਕਹਿੰਦੀ ਨਹੀਂ, ਜੇ ਇੱਕ ਔਰਤ ਅੱਜ ਤਗੜੀ ਹੋ ਜਾਏ ਨਾ, ਸਮਾਜ ਵਿਗੜ ਨਹੀਂ ਸਕਦਾ। ਬਿਲਕੁਲ ਸਹੀ। ਰਵਿੰਦਰ ਨਾਥ ਟੈਗੋਰ ਕਹਿੰਦੇ ਨੇ, ਉਹ ਵੀ ਕਹਿੰਦੇ ਵੀ ਇੱਕ ਧੀ ਪੜ੍ਹਾਈ, ਇੱਕ ਹੀ ਕੁਲਾਂ ਪੜ੍ਹਾ ਦਿੱਤੀ। ਬਿਲਕੁਲ ਠੀਕ ਹੈ। ਪਰ ਦੇਖੋ, ਜੇ ਇੱਕ ਧੀ ਤੁਸੀਂ ਬ੍ਰਹਮ ਗਿਆਨੀ ਬਣਾ ਦਿਓ ਨਾ, ਮੈਂ ਕਹਿੰਦੀ ਕੁਲਾਂ ਬ੍ਰਹਮ ਗਿਆਨੀ। ਬਿਲਕੁਲ। ਸਾਡੇ 'ਚ ਸਾਡਾ 'ਚ ਜਿਹੜਾ
कसूर यही रह गया भी ती नू असी ये नहीं समझ दिता भी तू नाम जप ला जे कदरे ती गुरसिख बन के अगले घर च जाएगी ना तो सारा स्वर्ग बना देगी। गुरु अमरदास महाराज नू जाग किदा लगी? है ती तो लगी है ना बिल्कुल। देखो ये पक्की गल है मेरे अपने अंदर तुर अंदर वुमेन इज द ग्रेस ऑफ गॉड ये मेरे अंदर तुर च पई हुई है जे औरत अज चाहे एक रूप समाज नहीं हो सकता। वाहेगुरु समाज ना जरा अज जी जी समाज दी छवि जो समाज दी डांग जी है ना वो अज धर्म नू डिक्टेट कर रही है जिदा धर्म कोई मझ होंदी है इदा इदा। हाँ जी ये मेरे ख्याल से शुरू तो ही हुंदा आ रहा है हुण कोई नवा नहीं हो रहा। हाँ जी कलयुग है असी तुसी ते इना पेंडियां तो इना राहां तो गुजर के आ रहे हो की एहो जिहा खास तुसी नुकता है तुहाडे कोल जिहड़ा तुसी आउण वालियां पीढ़ियां नाल वंडना चाहोगे भी समाज की लाठी धर्म नू मझ ना बनाए ता जो धर्म सरमौर ही रहे जिन्हें काम करना है सारे नू दसो तुसी के एक सुपना जिहड़ा एक सिख लैंदा है वो पूरा हो जाता है जे वो सुपना सच्चा होवे जे उहदी इच्छा सच्ची होवे तुसी केड़े ढंग नाल अपने सुपने अध्यात्म दे सुपने सच कीते? सब तो वड्डी गल वीर जी सिख ने गुरु नू गुरु मने बस इत्थे साडा लड़ाई सब तो वड्डी कमजोरी शायद इन्ना कमजोर हो गया मनुख सिख गई है भाई इन्ना कमजोर है आत्मक तौर पर गुरु ग्रंथ साहब न जे वीर जी गुरु ग्रंथ साहब न गुरु मनिया में गुरु साहब के सामने गाला नहीं कटता वाहेगुरु एक दूजे दग्गा नहीं लाता उत्थे बैठा मौकरी नहीं करता उत्थे बैठ के पॉलिटिक्स नहीं कर सकता साहब है बादशाह सिर बादशाह है जरा मालक है वो मूहरे बैठ के असी अख उची करके गल कर कि लेंगे क्यों नहीं सर जिन पै अदब न बाणी तारा सो जानो सीखना है हमारा वाहेगुरु गुरु साहब का हुक्म है गुरु हरि पातशाह ने कहा भी जे अज तक जे किस जिंदे कोलों असीं सब कुछ मंगते हैं हाथ जोड़ के सवेरे शामी अरदास करते हैं हाँ मत्थे टेकते हैं सब कुछ करते हैं वो अदब तो करते नहीं सब तो पहली जरूरी गल है भी फिर धर्म कोई आँच नहीं जे गुरु ग्रंथ साहब नूं प्रतख गुरु मन के एक रिलेशन कायम करके नहीं तुरदे असीं तब तक नहीं गल बणनी। भी जी तुहाडे ख्याल डर नहीं है ठीक है भी चलो सानू करना चाहिदा कीर्तन रागां च कोई गल नहीं मैं अंडरस्टैंड करदा गुरु ग्रंथ साहिब महाराज लिखिया होया पर थोड़े ख्याल च थोड़े जीवन दा तत्थ की है भी ठीक है कि गाने गुणे चलो कोई गल नहीं है जी वो तो बिल्कुल वैसे तो वो बिल्कुल ही गलत है पर मेरे वर्गा जिहड़ा पर बंदा ना जिहनूं चलो बेवकूफ कह लो जिहनूं तो कुछ नहीं पता है ना सानू पता ही नहीं गाने होंदे की है कदे सुने ही नहीं कदे सुने नहीं तो मैंने पता भी नहीं लग सकता गाने पर अज का बच्चा नहीं इस पॉइंट से खड़ा अज का बच्चा पहला शब्द पिछा बोलता गाने उस तरह ही डांस कर लग पा मैं देखे अपने अखी देखे ने बंद जेडे प्योरली गाने ते भेटा हाँ तो वाहेगुरु जो कुछ हो रहा है दिल बहुत दुखदा है बहुत ज्यादा वीर जी सब तो वड्डी गल है श्रोमणी गुरुद्वारा प्रबंधक कमेटी साडी सरमार संस्था है ये मेरे अपने दिल का दर्द है जोड़ा और मैं भावें जिते मन मर्जी खड़ो ये शेयर करना चाहती भी है सब तो साड़ी सरमौर संस्था हाँ वो संस्था क्या करे वो इन्हें हजार लखा रुपया तीन कॉलेज ने मिशनरी कॉलेज अमृतसर दमदमा साहब तो आनंदपुर साहब आनंदपुर साहब तो प्रोफेसर करतार सिंह जी ने गुरमत संगीत का बहुत वधिया काम बहुत वधिया शायद महाराज उन्होंने उम्र देवे तो कम करते रहन इन्ना मेहनती और इन्ना ईमानदार टीचर ने असं वेख्या करते हैं फिर गुरु साहब का पैर रखने वाले ने गुरु साहब के बाणी नाल प्यार करने वाले ने बिल्कुल पर प्रॉब्लम है भी जिस वे मैं कीर्तन साहब कमेटी की मैंबर भी हाँ जो सिलेक्शन करनी होंगी है रागी जत्थियां की सानू इंटरव्यूज लेने पैंदे हुण साडे कोल व्यक्तिगत भी इंटरव्यूज आते हैं पर उदो बहुत अफसोस लगता जो पुछी देना भी तुम किन्ने राग आते हैं जी 18 राग आते हैं सर दसो कि राग
18 ਵਿੱਚ 3 ਜਾਂ 4 ਮੈਕਸਿਮਮ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਰਾਗ ਆਉਂਦੇ ਹੋਣਗੇ, ਬਾਕੀ ਬਾਹਰਲੇ ਹਿੰਦੁਸਤਾਨ। ਹਾਂਜੀ, ਮੇਰੀ ਆਪਣੀ ਭਾਵਨਾ ਇਹ ਵੀ ਜਿਹੜਾ ਰਾਗੀ ਸਿੰਘ ਆਵੇ, ਘੱਟੋ ਘੱਟ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਮੈਕਸੀਮਮ ਰਾਗ ਤਾਂ ਆਉਂਦੇ ਹੋਣ। ਬੀਬੀ ਜੀ, ਤੁਹਾਡੇ ਸੁਪਨੇ ਨੂੰ ਅਸੀਂ ਕੋਸ਼ਿਸ਼ ਕਰ ਰਹੇ ਬਾਹਰਲੇ ਬੈਠੇ ਸਿੱਖ ਜਿਹੜੇ ਕਿ ਇੱਥੇ ਦੀਆਂ ਸੰਸਥਾਵਾਂ ਜਿਹੜੀਆਂ ਵੀ ਗੁਰਮਤਿ ਸਿੰਘੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਾਗ ਹੈ ਉਹ ਬੱਚਿਆਂ ਨੂੰ ਸ਼ਬਦ ਪ੍ਰਧਾਨ, ਰਾਗ ਪ੍ਰਧਾਨ ਨਹੀਂ, ਸ਼ਬਦ ਪ੍ਰਧਾਨ, ਤਰਜ ਪ੍ਰਧਾਨ ਨਹੀਂ, ਸਾਜ ਪ੍ਰਧਾਨ ਨਹੀਂ, ਇੱਦਾਂ ਨਹੀਂ ਵੀ ਦਿਲਰੁਬਾ ਬੈਠਾ ਲੈ ਕੇ ਗਾ ਰਹੇ ਗਾਣੇ, ਇਸ ਤਰ੍ਹਾਂ ਨਹੀਂ। ਸ਼ਬਦ ਪ੍ਰਧਾਨ ਰਾਗ ਪਰਛਾਵਾਂ ਬਣ ਕੇ ਸ਼ਬਦ ਦਾ, ਜਿਵੇਂ ਭਾਈ ਮਰਦਾਨਾ ਤੁਰਦਾ ਰਿਹਾ ਗੁਰੂ ਨਾਨਕ ਦੇ ਨਾਲ, ਉਸ ਤਰ੍ਹਾਂ ਸ਼ਬਦ ਪ੍ਰਧਾਨ ਜਿਹੜਾ ਹੈ ਉਹ ਗੁਰਮਤਿ ਅਨੁਸਾਰ, ਮਨਮਤ ਅਨੁਸਾਰ ਨਹੀਂ। ਅਤੇ ਤੁਸੀਂ ਮੇਰੀ ਗੱਲ ਨਾਲ ਅਗਰੀ ਕਰੋਗੇ, ਜੇ ਗੁਰੂ ਦੇ ਅਨੁਸਾਰ ਕਹੀ ਗੱਲ ਨਹੀਂ ਹੈ, ਜੇ ਅਸੀਂ ਗੁਰੂ ਜਿੱਦਾਂ ਕਹਿੰਦਾ ਉੱਦਾਂ ਕਰਦੇ ਹਾਂ, ਉਹੀ ਗੁਰਮਤਿ ਹੈ ਨਾ। ਅਤੇ ਜੇ ਅਸੀਂ ਜਿੱਦਾਂ ਗੁਰੂ ਕਹਿੰਦਾ ਉੱਦਾਂ ਨਹੀਂ ਕਰਦੇ, ਉਹ ਤਾਂ ਮਨਮਤ ਹੋ ਗਈ ਨਾ। ਅਤੇ ਮਨਮਤ ਦੀ ਸਿੱਖੀ 'ਚ ਕੋਈ ਥਾਂ ਨਹੀਂ, ਕੋਈ ਥਾਂ ਨਹੀਂ। ਬੀਬੀ ਜੀ, ਸ਼ਾਇਦ ਮੈਂ ਵੀ ਨਾ ਹੋਵਾਂ, ਤੁਸੀਂ ਵੀ ਨਾ ਹੋਵੋ, ਕੌਣ ਬੈਠਾ ਰਿਹਾ ਇੱਥੇ, ਸਭ ਨੇ ਚਲੇ ਜਾਣਾ। ਅਤੇ ਮੀਡੀਆ ਅੱਜ ਇੰਨਾ ਤਕੜਾ ਹੋ ਗਿਆ, ਸ਼ਾਇਦ ਸਾਡੇ ਜਾਣ ਤੋਂ ਬਾਅਦ 20 ਸਾਲ 25 ਸਾਲ ਬਾਅਦ ਵੀ ਇਹ ਇੰਟਰਵਿਊ ਕਿਸੇ ਦੇ ਹੱਥ ਲੱਗੇ, ਕੋਈ ਦੇਖੇ, ਕੋਈ ਕਿਹੜੀ ਗੱਲ ਇਹੋ ਜਿਹੀ ਹੈ ਜਿਹੜੀ ਸਾਨੂੰ ਵਿਸਾਰਨੀ ਨਹੀਂ ਚਾਹੀਦੀ, ਜੇ ਇਸ ਗੱਲ ਦਾ ਕਰਕੇ ਅਸੀਂ ਐਗਜ਼ਿਸਟ ਕਰ ਰਹੇ ਹਾਂ, ਸਮਾਜਿਕ ਤੌਰ 'ਤੇ ਨਹੀਂ ਅੰਦਰਲੇ ਤੌਰ 'ਤੇ, ਇਹੋ ਜਿਹੀ ਕਿਹੜੀ ਗੱਲ ਨਾ ਵਿਸਰੀਏ ਜਿਹਦੇ ਨਾਲ ਇਨਸਾਨੀਅਤ ਜਿਹੜੀ ਹੈ ਨਾ ਉਹ ਡੁੱਬੇ ਨਾ। ਮੇਰੀ ਤਾਂ ਇੱਕੋ ਹੀ ਗੱਲ ਹੈ, ਮੈਂ ਬੁਣ ਮੁੜ ਕੇ ਉੱਥੇ ਹੀ ਆਉਣਾ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ, ਬਸ ਮੇਰਾ ਆਸਰਾ ਅੰਦਰੋਂ ਵੀ ਬਾਹਰੋਂ ਵੀ। ਤੁਸੀਂ ਗੁਰੂ ਇਹੀ ਕਿਉਂ ਉਤਾਰਿਆ ਉੱਥੇ? ਤਾਂ ਬਹੁਤ ਜਿਵੇਂ ਬੁੱਧਾ ਵੀ ਗੁਰੂ ਹੈਗਾ, ਕੋਈ ਵਾਲਮੀਕਿ ਵੀ ਗੁਰੂ ਹੈ, ਹੋਰ ਵੀ ਬੜੇ। ਮੇਰਾ ਜਿਹੜਾ ਬੈਂਕ ਬੈਲੈਂਸ ਇੱਥੇ ਸੀ। ਸੋ ਤੁਸੀਂ ਸੋਚ ਸਮਝ ਕੇ ਘੋਖ ਕਰਕੇ ਪਛਾਣ ਕੇ ਲੱਭ ਕੇ ਉਤਾਰਿਆ ਗੁਰੂ? ਨਾ, ਮੈਂ ਨਾ ਇਸ ਤਰ੍ਹਾਂ ਉਤਾਰਿਆ, ਮੈਨੂੰ ਤਾਂ ਸੱਚੇ ਪਾਤਸ਼ਾਹ ਨੇ ਆਪ ਲਿਆ ਕੇ ਆਪਣੇ ਬੂਹੇ ਅੱਗੇ ਲਿਆ ਕੇ ਖੜਾ ਕੀਤਾ ਵੀ ਹੈ। ਮੈਂ ਕੌਣ ਨਹੀਂ ਖੋਜਣ ਵਾਲੀ, ਗੁਰੂ ਨੂੰ ਕੋਈ ਖੋਜ ਸਕਦਾ? ਵਾਹਿਗੁਰੂ, ਗੁਰੂ ਆਪ ਕਿਰਪਾ ਕਰੇ ਆਪਣੇ ਚਰਨਾਂ 'ਤੇ ਲਾ ਲਵੇ ਸਾਨੂੰ, ਅਸੀਂ ਕੌਣ ਹੁੰਦੇ ਹਾਂ? ਗੁਰਪ੍ਰਸਾਦ ਆਪ ਹੀ ਕਿਰਪਾ ਕਰਕੇ ਸਿੱਖੀ ਦੇ ਦਿੱਤੀ ਹੈ, ਬਸ ਇਹੀ ਅਰਦਾਸ ਹੈ ਸਿੱਖੀ ਕਿ ਅਸੀਂ ਸਾਂਸ ਇੰਨੇ ਵਜਾਇਆ। ਅਤੇ ਬੀਬੀ ਜੀ, ਤੁਹਾਡੇ ਖਿਆਲ 'ਚ ਇਸੇ ਉਮਰੇ ਇਸੇ ਜੀਵਨ 'ਚ ਤੁਹਾਨੂੰ ਲੱਗਦਾ ਹੈ ਜਿਹੜੇ ਜਿਹੜੇ ਬੀਜ ਤੁਸੀਂ ਛੱਟਾ ਦੇ ਕੇ ਚੱਲੇ ਹਾਂ ਉਹਨਾਂ ਨੂੰ ਉਹ ਪੁੰਗਰ ਰਿਹਾ, ਤੁਹਾਨੂੰ ਲੱਗ ਰਿਹਾ ਇਹ ਕਿ ਜਿੱਦਾਂ ਹਜੇ ਵੀ ਨਮੋਸ਼ੀ ਹੁੰਦੀ ਹੈ ਵੀ ਨਹੀਂ ਮੁੜਦੇ? ਨਮੋਸ਼ੀ ਤਾਂ ਨਹੀਂ ਹੈ, ਇਹ ਤਾਂ ਨਹੀਂ ਹੈ ਵੀ ਕਹਿੰਦੇ ਪਰਬ ਘਾ ਲਿਆ ਕਿਸੇ ਕਹਿ ਕਿਤੇ ਨਾ ਗਵਾਈ, ਬਈ ਨੇਕ ਨੀਅਤ ਨਾਲ ਕੀਤਾ ਕੀਤਾ ਤਾਂ ਆਪਾਂ ਨੇ ਵੀ ਗੁਰੂ ਨੇ ਕਰਾਇਆ ਹੈਗਾ, ਪਰ ਮਤਲਬ ਇਹ ਗੁਰੂ ਦੀ ਆਪਣੀ ਆਪਣੀ ਰਜ਼ਾ 'ਚ ਹੋਇਆ, ਜੋ ਕੁਛ ਹੈ ਗੁਰੂ ਸਾਹਿਬ ਨੇ ਵੀ ਦੇਖਿਆ ਨੇ, ਹੁਣ ਬਹੁਤ ਹੋ ਚੁੱਕਾ। ਬੀਬੀ ਜੀ, ਜੇ ਤੁਹਾਨੂੰ ਡਿਕਟੇਟਰ ਬਣਾ ਦਈਏ, ਮੰਨ ਲਓ ਚਲੋ ਜਸਟ ਥੋੜ੍ਹਾ ਜਿਹਾ ਸੋਚ ਲੈਂਦੇ ਆਪਾਂ, ਜੇ ਤੁਸੀਂ ਕਿਤੇ ਡਿਕਟੇਟਰ ਹੋਵੋ ਤਾਂ ਤੁਸੀਂ ਫਿਰ ਕੀ ਕਰੋ? ਪਿਆਰ ਨਾਲ ਹੀ ਡਿਕਟੇਟ ਹੋ ਸਕਦਾ ਨਹੀਂ, ਇੱਕ ਸਮਾਜਿਕ ਪਰੰਪਰਾ ਜਿਹੜੀ ਹੈ, ਜਿਹੜੇ ਮੇਰੇ ਪਿਓ ਦੀ ਜਾਂ ਤੁਹਾਡੇ ਪਿਤਾ ਜੀ ਦੀ ਕੋਈ ਉਹਨਾਂ ਦੇ ਬੈਠਿਆਂ ਤੁਹਾਡੇ ਬੈਠਿਆਂ ਉਹਨਾਂ ਦੀ ਇਨਸਲਟ ਕਰੇਗਾ, ਇੱਕ ਬੱਚੇ ਨੂੰ ਤਾਂ ਦੁੱਖ ਹੁੰਦਾ ਹੀ ਹੈ ਨਾ, ਇੱਕ ਪਿਆਰ ਕਰਨ ਵਾਲੇ ਨੂੰ ਦੁੱਖ ਹੁੰਦਾ। ਚਲੋ ਕੋਈ ਕੋਈ ਹੱਥ ਉਠਾਏਗਾ, ਕੋਈ ਕਹੇਗਾ ਭਾਅ ਜੀ ਤੁਸੀਂ ਇੱਦਾਂ ਨਾ ਕਰੋ, ਭੈਣ ਜੀ ਤੁਸੀਂ ਇੱਦਾਂ ਨਾ ਕਰੋ, ਯੂ ਨੋ ਕੋਈ ਕੋਈ ਨਿਮਰਤਾ ਨਾਲ ਕਹਿ ਦੇਗਾ। ਪਰ ਜੇ ਤੁਸੀਂ ਡਿਕਟੇਟਰ ਹੋਵੋ ਤਾਂ ਫਿਰ ਤੁਸੀਂ ਕੀ ਕਰੋ? ਵਾਹਿਗੁਰੂ, ਇਹੋ ਜਿਹਾ ਕੰਮ ਤਾਂ ਨਾ ਹੋਵੇ, ਪਰ ਮੈਨੂੰ ਇੱਦਾਂ ਲੱਗਦਾ ਵੀ ਬਹੁਤ ਕੁਛ ਅਗਿਆਨਤਾ ਵਿੱਚ ਹੋ ਰਿਹਾ, ਬਹੁਤ ਕੁਛ, ਅਤੇ ਫਿਰ ਜਾਣ ਬੁੱਝ ਕੇ ਵੀ ਕੀਤਾ ਜਾ ਰਿਹਾ ਬਹੁਤ ਕੁਛ ਅੱਗੇ, ਕਿਉਂਕਿ ਵੀਰ ਜੀ ਇੱਕ ਗੱਲ ਹੈ, ਦੇਖੋ ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੀ, ਪਰ ਮਾਇਆ ਮੂਲ ਹੋ ਗਈ ਹੈ, ਪੈਸਾ ਚਾਹੀਦਾ। ਮਾਇਆ ਹੋਈ ਨਾਗਣੀ ਵਿਣ ਦੰਤਾਂ ਜਗ, ਪਰ ਨਹੀਂ ਇਹਨਾਂ ਨੂੰ ਹੁਣ ਕੀ ਕਰੋਗੇ? ਜਿੱਥੇ 4 ਸ਼ਬਦ ਪੜ੍ਹ ਕੇ ਭਾਵੇਂ ਉਹ ਰਾਗ ਹੋਵੇ ਨਾ ਹੋਵੇ, ਭਾਵੇਂ ਭੇਟਾ ਹੀ ਗਾਉਂਦਾ ਹੋਵੇ ਕੋਈ, ਭਾਵੇਂ ਰੀਤਾਂ ਹੀ ਗਾਉਂਦਾ ਹੋਵੇ, ਉੱਥੇ ਢੇਰ ਪੈਸਿਆਂ ਦਾ ਲੱਗ ਜਾਣਾ, ਉਹਨੂੰ ਕੀ ਚਾਹੀਦਾ? ਬੀਬੀ ਜੀ, ਅਸੀਂ ਸਾਡੀ ਰਹਿਣ, ਮੈਂ ਰਾਗੀਆਂ ਦੇ ਜਿਸ ਵੇਲੇ ਲੈਂਦੇ ਹਾਂ ਇੰਟਰਵਿਊਜ਼ ਲੈਂਦੇ ਹਾਂ, ਸਾਡੇ ਕੋਲ ਕਿੰਨੇ ਸ਼ਬਦ ਆਉਂਦੇ ਆ ਜੀ? 40 ਸ਼ਬਦ। 40 ਸ਼ਬਦਾਂ ਨਾਲ ਤੂੰ ਕਿੰਨਾ ਕੁ ਕੀਰਤਨ ਕਰ ਲਏਗਾ? ਵਾਹਿਗੁਰੂ, ਭੰਡਾਰਾ ਭਰਿਆ ਪਿਆ, ਜਿੱਥੇ ਇੰਨਾ ਚਾਹਤੇ ਹੋਵੇ ਨਾ ਵੀ ਖਜ਼ਾਨਾ ਸਾਡੇ ਕੋਲ ਹੋਵੇ ਨਾ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਵੱਡਾ ਖਜ਼ਾਨਾ ਸਾਡੇ ਕੋਲ ਹੋਵੇ, ਅਸੀਂ ਫਿਰ ਭੁੱਖੇ ਦੇ ਭੁੱਖੇ ਹਾਂ,
ਬਾਣੀ ਦਾ ਸਾਨੂੰ ਨਹੀਂ ਪਤਾ, ਗੁਰੂ ਗ੍ਰੰਥ ਸਾਹਿਬ ਦੀ ਤਰਤੀਬ ਦਾ ਸਾਨੂੰ ਨਹੀਂ ਪਤਾ, ਚੌਪਦੇ ਕਿੱਦਾਂ ਗਾਣੇ ਉਹ ਨਹੀਂ ਸਾਨੂੰ ਪਤਾ, ਪਤਾ ਇੱਕ ਗਾਣਾ ਕਿੱਦਾਂ ਉਹਦਾ ਨਹੀਂ ਪਤਾ। ਜੇ ਤਿੰਨ ਤੁੱਕਾਂ ਦਾ ਪਤਾ ਅਤੇ ਦੋ ਦੋ ਤੁੱਕਾਂ ਪਹਿਲਾਂ ਗਾ ਲਈਆਂ ਅਤੇ ਦੂਜੇ ਉਸ ਤੋਂ ਪਦੇ ਦਾ ਇੱਕ ਤੁੱਕ ਅਤੇ ਅਗਲੇ ਪਦੇ ਦੀ ਇੱਕ ਤੁੱਕ, ਮਿਹਰ ਹੀ ਨਹੀਂ ਖਾਂਦੀ ਜਿੱਥੇ ਉਹ ਚੀਜ਼ਾਂ ਅਸੀਂ ਕਰੀ ਜਾ ਰਹੇ ਹਾਂ। ਬੀਬੀ ਜੀ, ਦਿਸ ਇਜ਼ ਦ ਕੁਸ਼ਚਨ ਫੋਰ, ਦਿਸ ਇਜ਼ ਵੈਰੀ ਵੈਰੀ ਸਪੇਅਰ ਕੁਸ਼ਚਨ, ਸਪੇਅਰ ਕੁਸ਼ਚਨ, ਆਈ ਵੋਂਟ ਸੇ ਆਪਸ਼ਨਲ, ਦਿਸ ਇਜ਼ ਫੋਰ ਦ ਪੀਪਲ ਹੂ ਆਰ ਹੰਗਰੀ ਫੋਰ ਦ ਟਰੁੱਥ। ਇਜ਼ ਇਟ ਓਕੇ? ਯੂਵ ਸੀਨ ਇਟ ਓਲ, ਯੂਵ ਕ੍ਰੀਏਟਿਡ ਦ ਸਿਨਾਰੀਓ ਆਫ ਫੋਲੋਇੰਗ ਦ ਗੁਰੂ, ਯੂ ਨੋ, ਜਸਟ ਵੋਕਿੰਗ, ਲੁਕਿੰਗ ਫੋਰ ਦ ਫੁੱਟਪ੍ਰਿੰਟਸ ਆਫ ਗੁਰੂ ਨਾਨਕ, ਐਂਡ ਜਸਟ you know, trying to wash that where Guru walked with the pyar and respect and bound to that. Changing Guru's bani, one little letter, one kanna lag kanna matar badalna Guru di bani da, kyunki sanu pata nahi, kyunki assi agyani hai, kyunki assi aalsi hai, kyunki assi sochde nahi, kyunki assi sikhna nahi chahunde. What do you say? ਮੇਰੀ ਦੇਖੋ ਇੱਕ ਸਿੰਪਲ ਜੀ ਗੱਲ ਜੀ, ਬਿਲਕੁਲ ਸਿੰਪਲ, ਇਮਾਨਦਾਰੀ ਨਾਲ ਔਰ ਬਿਲਕੁਲ ਭਾਵਨਾ ਵਿੱਚ ਆ ਕੇ ਮੈਂ ਕਹਿੰਦੀ, ਗੁਰੂ ਅੰਨਾ ਨਹੀਂ, ਗੁਰੂ ਗਿਆਨ ਦਾ ਜਿੱਦਾਂ ਦਾਤਾ ਹੈ, ਨਾਮ ਦਾ ਦਾਤਾ ਹੈ, ਪਰਮੇਸ਼ਰ ਹੈ, ਕਿਆ ਉਹਨੂੰ ਪਤਾ ਨਹੀਂ ਵੀ ਮੈਂ ਕੀ ਕਰਨਾ? ਜੋ ਉਹਨੇ ਕਰ ਦਿੱਤਾ ਉਹ ਉਸ ਤੋਂ ਉੱਤੇ ਨਾ ਅਸੀਂ ਕਰ ਸਕਦੇ ਨਾ ਸਾਡੀ ਔਕਾਤ। ਦੁਨੀਆਂ ਸੋਚਦੀ ਹੈ ਭਾਈ ਗੁਰਦਾਸ ਦੀ ਗੱਲ ਗਲਤ ਹੈ ਵੀ ਬਾਜ ਗੁਰੂ ਡੁੱਬਾ ਜਗ ਸਾਰਾ, ਲੋਕੀ ਸੋਚਦੇ ਵੀ ਸਾਡੇ ਬਗੈਰ ਗੁਰੂ ਦੀ ਕੀ ਔਕਾਤ ਹੈ, ਲੋਕੀ ਤੇ ਦੱਸ ਮੂਰਖ ਹੈ। ਚਲੋ ਆਪਾਂ ਉਹਨਾਂ ਗੱਲਾਂ ਦੁਨਿਆਵੀ ਗੱਲਾਂ ਵਿੱਚ ਕਿਉਂ ਜਾਈਏ ਜਿਹੜੇ ਲੋਕੀ ਕਰਨਾ ਚਾਹੁੰਦੇ ਆ, ਜਿਵੇਂ ਹੁਣ ਪਿਰਤਾਂ ਪਈਆਂ ਸਾਡੇ ਜ਼ਮਾਨੇ 'ਚ, ਇਸ ਜ਼ਮਾਨੇ 'ਚ। ਮੈਂ ਇਹ ਇੰਟਰਵਿਊ ਬੀਬੀ ਜੀ ਨਾਲ ਅੱਜ ਤੋਂ 10-15 ਸਾਲ, ਉਮੀਦ ਕਰਦਾ ਤੁਹਾਨੂੰ ਇਹ ਇੰਟਰਵਿਊ ਦੇਖਣ ਦੀ ਲੋੜ ਹੀ ਨਹੀਂ ਪੈਗੀ, ਉਦੋਂ ਤੱਕ ਸਭ ਕੁਝ ਬਦਲਿਆ ਹੋਵੇਗਾ। ਪਰ ਫਿਰ ਵੀ ਮੈਂ ਉਸ ਟਾਈਮ ਨੂੰ ਮਨ 'ਚ ਰੱਖ ਕੇ, ਬੀਬੀ ਜੀ ਦੀ ਸਾਡੇ ਪ੍ਰਾਹੁਣੇ ਆਏ ਨੇ ਅੱਜ, ਇਹਨਾਂ ਦੀ ਮੈਂ ਇੰਟਰਵਿਊ ਇਹਨਾਂ ਨੂੰ ਕਸ਼ਟ ਦੇ ਰਿਹਾ। ਅੱਜ ਦੇ ਸਾਡੇ ਇਸ ਜ਼ਮਾਨੇ 'ਚ ਬਾਣੀ ਨੂੰ ਤਰੋੜਿਆ ਮਰੋੜਿਆ ਜਾਂਦਾ, ਸ਼ਬਦ ਰਹਾਉ ਦੀ ਤੁੱਕ ਕਿੱਥੇ ਹੁੰਦੀ, ਕੋਈ ਟੂਕ ਕਿੱਥੋਂ ਚੱਕ ਕੇ ਰੀਅਰੇਂਜ ਕੀਤੀ ਜਾਂਦੀ ਹੈ ਬਾਣੀ। ਆਸਾ ਦੀ ਵਾਰ ਹੋਈ, ਰਾਮਕਲੀ ਦੇ ਸ਼ਬਦ ਹੋਏ, ਆਨੰਦ ਸਾਹਿਬ ਹੋਇਆ, ਜਾਂ ਸਿੰਪਲੀ ਲੱਖ ਖੁਸ਼ੀਆ ਪਾਤਸ਼ਾਹੀ ਆ, ਜੇ ਸਤਿਗੁਰ ਨਦਰ ਕਰੇ। ਗੁਰੂ ਮਹਾਰਾਜ ਰਹਾਉ ਕਹਿੰਦੇ, ਮੇਰੇ ਮਨ ਇੱਕ ਸਿਓ ਚਿੱਤ ਲਾਏ, ਅਸੀਂ ਲੋਕਾਂ ਨੂੰ ਰਿਝਾਉਣ ਦੇ ਮਾਮਲੇ 'ਚ, ਅਸੀਂ ਲੋਕਾਂ ਦੀਆਂ ਖੁਸ਼ੀਆਂ, ਲੋਕਾਂ ਦੀਆਂ ਜੇਬਾਂ ਟਟੋਲਣ ਦੇ। ਅੱਜ ਜੇ ਨਹੀਂ ਨਾ ਪੜਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਰ ਅੱਗੇ ਜੇ ਸਤਿਗੁਰ ਜੇ ਨਦਰ ਕਰੇਗਾ ਤਾਂ ਬਿਲਕੁਲ ਖੁਸ਼ੀਆਂ ਤਾਂ ਤਾਂ ਮਿਲਣਗੀਆਂ, ਪਾਤਸ਼ਾਹੀਆਂ ਤਾਂ ਤਾਂ ਮਿਲਣਗੀਆਂ ਜੇ ਨਦਰ ਕਰੇਗਾ। ਨਦਰ ਕਦੋਂ ਕਰਨੀ ਹੈ? ਵੀ ਮੇਰੇ ਮਨ ਇੱਕ ਸਿਓ ਚਿੱਤ ਲਾਏ। ਪਰ ਬੀਬੀ ਜੀ, ਆਹ ਜਿਹੜੀ ਬੇਹੁਦਰੀ ਹੋ ਰਹੀ, ਆਹ ਜਿਹੜੀ ਧੱਕੇਸ਼ਾਹੀ ਹੋ ਰਹੀ, ਗੁਰੂ ਤਾਂ ਨਹੀਂ ਬਦਲ ਹੋ ਜਾਣਾ, ਗੁਰੂ ਮੇਰਾ ਨਾਨਕ ਗੁਰੂ ਤਾਂ ਉੱਦਾਂ ਦਾ ਉੱਦਾਂ ਹੀ, ਉਹਦੇ ਨਾਲ ਤੁਸੀਂ ਜਿਵੇਂ ਵੱਡਾ ਨਾ ਹੋਵੇ, ਕਾਟ ਨਾ ਜਾਏ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਅਤੇ ਇਹ ਉਮੀਦ ਕਰਦਾ ਉਦੋਂ ਤੱਕ ਬਦਲ ਗਿਆ ਹੋਵੇਗਾ। ਬੀਬੀ ਜੀ ਦਾ ਲਾਇਆ ਹੋਇਆ ਬੂਟਾ, ਤੁਸੀਂ ਸਾਰੇ ਫਲ ਖਾ ਰਹੇ ਹੋਗੇ ਉਹਦਾ, ਪਰ ਇਹ ਲੜਾਈ ਜਾ ਰਹੀ ਹੈ। ਬੀਬੀ ਜੀ, ਤੁਸੀਂ ਐਗਰੀ ਕਰਦੇ ਹਾਂ ਨਹੀਂ ਬਦਲਣਾ ਚਾਹੀਦਾ ਸ਼ਬਦ? ਅਸੀਂ ਸਮਾਜਿਕ ਤੌਰ 'ਤੇ ਸਾਡੀ ਔਕਾਤ ਹੀ ਨਹੀਂ ਹੈ, ਗਲਤ ਹੋ ਰਿਹਾ ਸਭ। ਵਾਹਿਗੁਰੂ ਬਖਸ਼ੇ, ਸਿੱਖ ਨੂੰ ਸਮਤ ਬਖਸ਼ੇ ਵੀ ਜੋ ਗੁਰੂ ਦਾ ਕੀਤਾ ਆ ਉਹਦੇ 'ਤੇ ਹੱਥ ਨਾ ਚੱਕੇ ਸਿੱਖ। ਅਤੇ ਫਿਰ ਇਹਦੇ ਲਈ ਅੜ ਜਾਣਾ ਠੀਕ ਹੈ ਬੀਬੀ ਜੀ, ਕਿ ਲੋਕਾਂ ਨੂੰ ਨਾਲ ਰਲਾ ਕੇ ਅੜਨਾ ਵੀ ਪਏਗਾ? ਹੋ ਸਕਦਾ ਪਿਆਰ ਨਾਲ, ਜੇ ਗੁਰੂ ਨਾਨਕ ਦਾ ਸੁਨੇਹਾ ਕਿਧਰੇ, ਹੋ ਸਕਦਾ ਨਾ ਸਮਝ ਕਿਸੇ ਨੂੰ ਹੋਵੇ, ਜੇ ਸਮਝਦੇ ਆ ਨਹੀਂ ਸਮਝਦੇ ਤਾਂ ਫਿਰ ਤਾਂ ਕੁਛ ਕਰਨਾ ਹੀ ਪਏਗਾ, ਨੈਚੁਰਲ ਆ ਵੀ ਹੁਣ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਪਾਉਣਾ। ਹਾਂਜੀ, ਕੁਝ ਮਨ ਮਿਲਦੀ ਕਰ ਮੇਲ ਮਿਲਣ ਦੇ, ਕੁਝ ਉਹੋ ਜਿਹੇ ਦਰਦ ਵਾਲੇ ਸਿੱਖ ਇਕੱਠੇ ਹੋ ਜਾਣ, ਪਰ ਹੁਣ ਉਹ ਲੋਕ ਜਿਹੜੇ ਕਿ ਗੁਰੂ ਆਸ਼ੇ ਨਾਲ ਜਿਉਂਦੇ ਨੇ, I would like to share with all of you, personality is not born great. The person is not born to this planet great. It's the work, it's the dream behind the person makes the person whatever the person is. And as people say, as there's
myths or the people talk about. कहते ना हर एक उस शख्सियत जिन्हों असी आदर सत्कार देंदे जानदे उहदे पिछे उहनू बनाउण लई एक औरत दा हत्थ हुंदा। इस तरह मैं कहना अज दे जमाने च अज 2009 च असी इत्थे लंडन च बैठे हैं गुरमत संगीत नू हिंदुस्तान दियां सफां दे विच मुड़ सत्कार नाल जिहड़ी जगह बन रही है उहदी उहनू इस मुकाम ते लियाउण लई जिस शख्सियत दा हत्थ है ओ बीबी जी बीबी जसवीर कौर खालसा ने बड़ी करड़ी मेहनत की ते हजे करड़ी मेहनत कर रहे ने। मैं सोचना गुरु महाराज कृपा करन असी वैस्ट दे विच हजे बीबी जी ने काम करना है हुण यही सलाह हो रही है भी किवें गुरमत संगीत घर घर असी अपनाइए किवें लैके चलिए। सानू लोड़ है मीडिया नू ज़्यादा तो ज़्यादा वरती पर फिर गल उत्थे ही है एक सब कुछ करन दे नाल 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 सब तो वड्डी लोड़ जिहड़ी है ना जे गुरु ग्रंथ साहिब दा एक वारी प्यार पा दित्ता ना अंदर फिर हुक्म कित्थों मन्ने बिना जाएगा। बीबी जी मैनूं एक गल चेते आ गई वह है ना इंडिया दे विच एक जेस्चर हैगा वो हैगा जेस्चर इदां सारे लोग पैसा तो मैं किसी महात्मा दे कोल बैठा सी साधु दे कोल बैठा सी ते ओ मैनू इदा करे मैं क्या करे पैसे मंगदा ओ मैनू बोल नहीं सी रहा मैं ओ इदा करे मैं पैसे कट के उहदे मोहरे रखे कहिंदा इहनू चक मैं इदा नहीं कर रहा मैं इदा कर रहा जीवन की लोड़ है बीबी जी है ना गुरु नू मनण दी आ माला दी सतनाम वाहिगुरु की लोड़ है जपण की लोड़ है। हाँ जी वो जाप जिहड़ा है वो गली बात ही रह गया है ते उहदा असर आपां सारे नहीं है ही नहीं जिहड़ा असीं करे झूठे आ दिखावा ज़्यादा अंदर नहीं है जब तक अंदर नहीं ना उड़ेगा और रस आना नहीं तो प्यार और अदब नहीं पैदा होना जो तक प्यार नहीं है असं हुक्म मनना भी नहीं हुक्म कोई गुरु साहब का डिक्टेटरशिप थोड़ी भी तू नहीं करेगा तो तेन मैं जमा च भेज दूँ ना ना गुरु ने तो प्यार ना आख्या मेरी गल साच कहो सुन लो सब है जिन प्रेम कियो तिन ही प्रभु पाए उन्हें प्रेम ना आखी गल तो सब सिखा सज ले सुन ले। See, you know, this is a secret I would like to share with all of you, that how to become a star. Star, you can become a star overnight if you obey the order of your guru. Bibi ji ne guru di kahi gal te pehra ditta. Aaj sare assi adbna inna nu sir chukhaunde haan. Shakhsiyat eho ji ne jehda jinna ne sade aun wali generations da मार्गदर्शन किया तो करते भी रहेंगे आने वाले समय में आने वाली सदियों तक इन्हों का ना जड़ा है वो गुरमत संगीत सफा च वो बहुत अदब सत्कार ना लिया जाएगा क्योंकि एक ही काम किया बीबी जी ने एक काम वो सी गुरु का हुक्म मनिया वो पहरा दिता किसी नाल जिदबाजी नहीं की पहरा दिता प्यार नाल आप काम किया आप काम करके दूसरों प्रेरित किया भी तुसी भी भाई आओ जुड़ो आप सारा परिवार है सिख परिवार रल मिल के करिए हुण भी कोशिश कर रहे हुण भी अणथक मेहनत करके ये चाहते ने कि डुबदा जिहड़ा जग है वह गुरु बगैर कित डुब ना जाए वो गुरु मिल जाए उन्होंने गुरु वाले हो जाइए आप मैं अपने बड़े बड़े भाग समझदा कि एहो जी संगत नसीब हुई थोड़े नाल बीबी जी ते रल मिल के थोड़ी छत्र छाया च थोड़े आशीर्वाद नाल गुरु साहिब दी छत्र छाया ते संगत रल के करिए बिल्कुल रल के करिए ते तुसी भी सारे स्रोते हंबला मारो कट्ठे होके आपां काम करांगे साडे गुरु दी उस्तत होएगी ते इस दुनिया विच सुख वरतेगा। वाहिगुरु जी का खालसा वाहिगुरु जी की फतेह।